शेरे पंजाब 600 AM ते निघा हार्दिक स्वागत है। मैं तुहाडा मेज़बान हरजीत सिंह गिल, हरजीत सिंह गिल शो लैके तुहाडी सेवा दे विच हाजर हां। 9:16 हो गए अज 22 अप्रैल का दिन है, वरा 2022 का शुक्रवार है, 9 विसाख, नानक सिस्टमत 554। निघा हार्दिक स्वागत है। अज चलांगे पंजाब नू देश पंजाब दे चरोख चो, सरदार नवकिरण सिंह पत्ती गलबात करनगे। उन्हां तो बाद फिर कुछ खबरां, एक छोटी जी होर इंटरव्यू होनी है, तो फिर अगली जिहड़ी गलबात होनी आ दलजीत कलसी उन्हां नाल होनी आ, वारस पंजाब दे जथेबंदी दे विचों कम करदे आ, दीप सिद्धू दे दोस्त रहे आ, अज कल नॉर्थ अमरीका दी फेरी ते ने, की सोचदे ने उन्हां दी ट्रांजिशन जिंदगी दी, एक्टर तों एक हुण कारकुन दे तौर ते वारस पंजाब दे इस जथेबंदी च की हो रहा है, ये वारस पंजाब दे जिहड़ी जथेबंदी है की कर रही है, इहदा कार्ज खेत्र की है, इस ते दलजीत कलसी आउणी। दीप सिद्धू दी याद दे विच उहनां नाल गलबात होएगी कि वह दीप सिद्धू नूं किन्ना क नेड़ियों वेख्या ते किहड़ी प्रतिभा सी। 6042204 0600 आ रही महक भिजी आवाज दे विच सद कोई अजान दी, किते मठ दे विच पढ़ रहा है बोध भिक्षु वजद अंदर आयत कोई कुरान दी, कोई हवन कुंडा दे मंत्रां दी अगन सुची हथ ते रख गिरजियां विच बढ़ रहा है। ओ ऐन पहाड़ों सामने ओ मिंबर मस्जिदों दा कोई ओ बाणियां नूं पढ़ रहा है। खिंड रही है रोशनी इंसानियत दे तेज चो, कुफरां दे नेरे चीर के फौत हो गए बैर दे सब रंग नसल, नसलां चलियां ने कट्ठियां होके पीर के, कि पंछियों का झुंड के बन के हराम नूं अज बंदगी विच खड़ रहा है। ओ ऐन सामने मिंबर मस्जिदों दा कोई बाणियां नूं पढ़ रहा है। नफरतां दी रात विच कोई रोशनी नूं बाल के जूहां दे उत्ते तर रहा, रहमतां दा मेघ सुचा अरश तों अज बेपनाह बिन बदलां ही वर रहा। कोई टोला भटकी भीड़ दा सरबत दे बदल के मजलूमां दे लई लड़ रहा है। ओ सामने पहाड़ मिंबर मस्जिदां दा कोई बाणियां नूं पढ़ रहा है। ये है सरबत, ये है पंजाब। नवाब खान जी लिखते ने, सर नवकिरण सिंह जी स्वागत, सत श्री अकाल। शुक्रिया गिल साहब जी, सब तो पहला तुहानूं अते शेरे पंजाब रेडियो सुन रहे सारे ही श्रोतियां नूं मेरे वल्लों भी प्यार भरी सत श्री अकाल जी। की गिल साहब, राजा वड़िंग ने फिर ओहदे दी सौं चकली ते अनुशासन दी गल कीती फिर? जी जी गिल साहब, वाकई अज राजा वड़िंग होरां ने अपने प्रधानगी दे ओहदे दी जिहड़ी है ओह सौं चकी है, और उन्होंने नाल भारत भूषण आशु ने कार्यकारी प्रधान के तौर के उत्ते अहुदा संभालिया गा, और वाकई उन्होंने 3D लैके आंदा जी, कहिंदे अनुशासन समर्पण ते संवाद, ये तिने चीजा कहिंदे होणगियां, और उन्हां दा जिहड़ा इह अज अहुदा संभालण दा समागम सीगा सवेरे समें नाल ही शुरू हो गया सी, और वह बड़ा चर्चा का विशा बन गया, क्योंकि 10 अप्रैल नूं प्रधान लाने गए सी, अज 12 दिन बाद 22 अप्रैल उन्होंने अहुदा संभालिया गा। अहुदे के दौरान गिल साहब एक तो सुनील जाखड़ होरी नहीं पहुंचे उत्थे, उन्हां दी गैर हाजरी है जिहड़ी ओह रड़कदी रही। नवजोत सिद्धू पहुंचिया भी, पर पहुंचिया भी ना पहुंचिया वर्गा, मेन स्टेज से नहीं गया, मेन स्टेज तो बहुत दूर रहे, कुछ ही पलां दे लई अंदर गए कांग्रेस भवन दे विच, महज 10-15 सैकेंड मिले ने राजा वड़िंग होरां नूं, ओह मिलनी भी कोई ऐसी जी नहीं सीगी, ना अखां मिलियां ना उस रूप की गलबात हुई। राजा वड़िंग ने जिहड़ा दोने हथ जोड़े तां सिद्धू ने हथ नाल दोने हथ फड़ के उहनूं शुभकामनावां दे के उत्थों चलदे बने, कुछ ही सैकेंटां दे विच सैकेंटां दी महज मिलनी है जिहड़ी उह होई है। और इहदे च कुछ चीजां इह वापरियां, जिवें नवजोत सिंह सिद्धू कल तक कहिंदे सी कि भगवंत मान तां रबड़ दा गुड्डा, भगवंत मान तो सरकार नहीं चलती, सरकार चलाना आम आदमी पार्टी के बस का रोग नहीं, पर अज बदले हुए तुर नजर आए। उन्होंने कहा भगवंत मान तो मेरा भरा गा, भगवंत मान ईमानदार बंदा है, वधिया काम कर रहा है, तो अज उन्होंने इदा दल्ला जिहड़ियां ने प्रधान बनदिया ही करनिया शुरू कीतियां। दूसरे पासे चरणजीत चन्नी होरी उत्थे पहुंचे, चन्नी होरां ने कहा
कि मेरे सिर सेहरा सजिया सी, यानी कि सीएम का चेहरा, हार की जिम्मेवारी मैं लैंना, पर कहिंदे पार्टी प्रधान की भी कोई जिम्मेवारी हुंदी है। मैं दुगा नहीं कहिंदे बोलना, तो उन्होंने सीधे तौर दे उत्ते नवजोत सिद्धू दे उत्ते सारी कहानी जिहड़ी सिखती। उधरों गिल साहब भारत भूषण आशू जदों बर्फी का टुक चक के राजे वड़ेंग दे मूंह च पाउण लग्या, तां जिहड़ा पंजाब दा इंचार्ज लाया होया राजस्थान नूं लिया के हरीश चौधरी हथ चों फड़ लिया बर्फी का टुक। प्लेट आई ना बर्फी का टुक आया, उत्ते कुछ लोगों ने कमेंट भी पाए ने भी अद्धा किलो होर मंगा लेंदे की गल सी, हथ चो फड़ के मीडिया के सामने बर्फी का टुक जिहड़ा वो रखा दिता, तो यह भी किरकिरी हुंदी नजर आई। बाकी सिद्धू मूसेवाला पहुंचा होया सीगा जी उत्थे, और सिद्धू मूसेवाला होरां ने भी आपकी गलबात है जी मीडिया के नाल की। बाकी लगता आने वाले दिनों प्रशांत किशोर की कांग्रेस च एंट्री हो जा रही है, और कांग्रेस पार्टी फिर एक जिहड़ा का इस रूप की एक जिवें मार्केटिंग कंपनी होंगी उस रूप के उत्ते लगता प्रशांत किशोर लैके जाएंगे चोणा जितने वाले हिसाब के। खैर सिद्धू होरां की बगावत, सिद्धू होरां का पहुंच के भी ना पहुंचना, और सुनील जाखड़ होरां का उत्थों गायब रहना, उत्थे हाजिर ना होना, कई सीनियर कांग्रेसी आगुआ का उत्थे ना पहुंचना, बहुत सारे सवाल हैगा जेडे वो खड़े करता गा। बाकी सुनील जाखड़ होरां ने दलित भाईचारे तो माफी मंग ली है जी, उन्होंने गुरद्वारा श्रोमणी भगत रविदास जी काशी विखे जाके बनारस दे विच जिहड़ी माफी है मंगी है जी। अज ना US सैनेटर्स का ते MP का एक वड्डा वफद श्री दरबार साहब पहुंचिया, उत्थे नतमस्तक हो के एक सैनेटर ने कहा कि रब नूं सारी दुनिया च प्यार करन वाले लोग इकट्ठे होने चाहिए ने, ते उन्हां हक्कां दे विच लोकां दे जिन्हां ते कदे धक्के दे नाल हमला होया होवे, इह जी पार्टी जिन्हें रब दे घर ते हमला कीता होवे सरबत दी जगह ते उहदा की रहना, इह कहिंदा खखड़ियां करेले होर होणी आ, हाले तुसीं देखिओ आगे आगे होता है क्या, इह कुदरती चीज़ां ने जिहड़ियां गलत ने उह गलत ने। प्रधानमंत्री बलैत दा बोरिस जॉनसन जाके गुजरात दे विच गांधी नगर दे विच आश्रम दे विच जाया आ, सारे जांदे आ उत्थे, सब तो पहला दिल्लियों मुड़दे सी, हुण सारे गुजरात जांदे आ क्योंकि प्रधानमंत्री मोदी दे अपनी उह अपना उहदा उहनां दी स्टेट है। सो की किवें रहा, गल्लां बातां चलियां ने खासियां सेफ्टी सिक्योरिटी दे नाउ ते वणज व्यापार दी गल, होर खास गल की हुई इस दौरे च? जी जी गल साहब, कई गल्लां अहम होईयां, तो वाकई तुहाडी गल ठीक है कि हुण दिल्लियों नहीं मुड़दे गुजरात भी जांदे ने, जाके चरखा घुमाउणा नहीं भुलदे। असल दे विच गुजरात दे विच चोणां ने और प्रधानमंत्री लाहा लैणा चाहुंदे ने वी गुजरात वालिआं नूं दिखावां वी देखो इत्थे इंग्लैंड दा प्रधानमंत्री भी आया, क्योंकि जदों अमरीका दे विच चोणां सी उदों प्रधानमंत्री नरेंद्र मोदी नूं भी अमरीका सद्या गया सीगा, उत्थे भी एक वड्डा समागम कीता गया सी तां कि अमरीका दे उस वक्त दे राष्ट्रपति ने जिहड़े उह लाहा लैणा चाहुंदे सी और उहनां नूं इत्थे सद्या गया सी अमरीका दे राष्ट्रपति नूं। सो इह चीज़ां ने जिहड़ियां हुण इंटरनेशनल लैवल दीआं घटनावां वापरनीआं शुरू होईआं, पर जो गुजरात के इतने गए तो गरीबां दीआं झोपड़ियां लुकाउण दे लई टेंट लाउणे पए सरकार नूं, कंधां कढ़णियां पईआं, तो यह बड़ी नमोशीजनक गल है। खैर दूजी गल यह भी है गिल साहब के प्रधानमंत्री नरेंद्र मोदी होरां दे नाल गलबात करन तों पहलां इंग्लैंड के जिहड़े प्रधानमंत्री ने बोरिस जॉनसन होए उन्होंने जिहड़ा सनअतकार गौतम अडानी दे नाल गलबात कीती आ, और यह भी खासी वड्डी गल जिहड़ी उह कही जा सकती आ, और यह भी जी अहमदाबाद शहर के बाहर बार शांति ग्राम के अडानी ग्रुप के जोड़ा उन्होंने हैडक्वाटर उत्थे हुई है जी, तो यह भी हो सकता गा कि वह एक सनअतकार मिलने लिए गुजरात गए हो। खैर अज नवी दिल्ली के क्योंकि उन्होंने दो दिना दौरा थी, अज दौरे का आखिरी दिन थी, अज नवी दिल्ली पुजे और उत्थे प्रधानमंत्री नरेंद्र मोदी के रूबरू हुए और दोनों के गलबात आ जी चली आ, और यह पता लग्या गा कि बोरिस जॉनसन होर को प्रधानमंत्री नरेंद्र मोदी होर ने खालिस्तानियों का मसला उठाया गया कि कुछ गर्म ख्याली जिहड़े खालिस्तानी ने साडे मुल्क दे विच बैठे ने, पर मैनू लगता गिल साहब कि जे प्रधानमंत्री ने यह मसला उठाया सी तां इंग्लैंड दे प्रधानमंत्री नूं भी उठाउणा चाहीदा सी ना, जग्गी जौल का मसला कि एक बरतानिया का नागरिक एको मुंडा जिहड़ा मतलब इत्थे अपनी पुरखियां दी धरती दे उत्ते विआह कराउण आया सी
ਉਹਨੂੰ ਚੱਕ ਕੇ ਜੇਲ੍ਹ ਚ ਬੰਦ ਕਰਤਾ। ਬਰਤਾਨੀਆ ਦਾ ਉਹ ਨਾਗਰਿਕ ਹੈ ਔਰ ਅਜੇ ਤੱਕ ਮਤਲਬ ਉਸ ਨੂੰ ਪੂਰੀ ਕਾਨੂੰਨੀ ਪ੍ਰਕਿਰਿਆ ਨੀ ਪੂਰੀ ਕਰਨ ਦਿੱਤੀ ਗਈ। ਅਜੇ ਤੱਕ ਮਤਲਬ ਉਸ ਦੇ ਕੇਸ ਦੀ ਜਿਹੜੀ ਸੁਣਵਾਈ ਉਹ ਸਿਰੇ ਹੀ ਨੀ ਲੱਗੀ ਕਿਤੇ, ਤਾਂ ਇਹ ਮਸਲਾ ਵੀ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉੱਠਣਾ ਚਾਹੀਦਾ ਸੀ। ਖੈਰ ਖਾਲਿਸਤਾਨੀਆਂ ਦਾ ਮਸਲਾ ਤਾਂ ਖਾਤਾ, ਪਰ ਨੀਰਵ ਮੋਦੀ ਤੇ ਵਿਜੇ ਮਾਲਿਆ ਜਿਹੜੇ ਇੱਥੋਂ ਕਰੋੜਾਂ ਲੁੱਟ ਕੇ ਬੈਂਕਾਂ ਦਾ ਲੈ ਗਏ, ਉਹਨਾਂ ਦਾ ਮਸਲਾ ਵੀ ਜਿਹੜਾ ਮਤਲਬ ਉਹ ਉਠਾਉਣਾ ਬਣਦਾ ਜੀ। ਖੈਰ ਮੀਡੀਆ ਨੇ ਉਹ ਮਸਲਾ ਖਾਇਆ ਵੀ ਔਰ ਉਦੋਂ ਬਾਅਦ ਜਿਹੜਾ ਬੋਰਿਸ ਜੌਨਸਨ ਹੋਰਾਂ ਨੂੰ ਕਹਿਣਾ ਵੀ ਪਿਆ, ਉਹ ਕਹਿੰਦੇ ਅਸੀਂ ਭਾਰਤ ਹਵਾਲੇ ਕਰਨ ਦੇ ਲਈ ਦੋਨਾਂ ਨੂੰ ਨੀਰਵ ਮੋਦੀ ਤੇ ਵਿਜੇ ਮਾਲਿਆ ਨੂੰ ਤਿਆਰ ਆ, ਸਰਕਾਰ ਨੇ ਮਨਜ਼ੂਰੀ ਦਿੱਤੀ ਆ, ਪਰ ਮਾਮਲਾ ਕਾਨੂੰਨੀ ਉਲਝਣਾਂ ਦੇ ਵਿੱਚ ਫਸਿਆ ਹੋਇਆ ਗਾ ਔਰ ਦੋਨਾਂ ਦੇ ਵਿੱਚ ਗੱਲਬਾਤ ਆ ਜਿਹੜੀ ਉਹ ਹੋਈ ਹੈਗੀ ਔਰ ਮਸਲਾ ਜਿਹੜਾ ਕਿਤੇ ਨਾ ਕਿਤੇ ਉਹ ਰੂਸ ਯੂਕਰੇਨ ਜੰਗ ਦੇ ਨਾਲ ਜੋੜ ਕੇ ਵੀ ਇਹ ਦੇਖਿਆ ਜਾ ਸਕਦਾ ਕਿ ਬਰਤਾਨੀਆ ਦੇ ਪ੍ਰਧਾਨ ਮੰਤਰੀ ਵੀ ਕਿਤੇ ਨਾ ਕਿਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਅਮਰੀਕਾ ਦੇ ਪੱਖ 'ਚ ਲੌਬਿੰਗ ਕਰਨ ਹੀ ਲੱਗੇ ਹੋਏ ਨੇ ਜੀ। ਦੇਖ ਲਓ ਗੱਲ ਜਿਹੜੀ ਤੁਸੀਂ ਫੜੀ ਆ ਕਿੱਡੀ ਵੱਡੀ ਗੱਲ ਹੈ, ਇੱਕ ਦੇਸ਼ ਦਾ ਨਾਗਰਿਕ ਇੱਕ ਦੇਸ਼ ਦੂਜੇ ਦੇਸ਼ 'ਚ ਫੜਿਆ ਹੋਇਆ ਅਤੇ ਉਸ ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਨਹੀਂ ਕਹਿ ਰਿਹਾ ਵੀ ਕਾਰਨ ਤਾਂ ਦੱਸੋ, ਇਹ ਪੋਸੀਬਿਲਿਟੀ ਹੈ ਨਹੀਂ ਜੀ ਉਹ ਵੱਲੋਂ, ਉਹਨਾਂ ਵੱਲੋਂ ਕਲੀਅਰ ਹੈ ਜਿੱਥੇ ਉਹ ਖੜ੍ਹੇ ਨੇ ਅਤੇ ਹੋ ਸਕਦਾ ਪ੍ਰੀਤੀ ਪਟੇਲ ਵੀ ਨਾਲ ਹੋਵੇ ਅਤੇ ਜਿਹੜੀ ਹੋਮ ਸੈਕਰਟਰੀ ਹੈ ਬਹੁਤ ਵੱਡਾ ਅਹੁਦਾ ਉਹਦੇ ਕੋਲ। ਸੋ ਇਸ ਤੋਂ ਬਾਅਦ ਹੁਣ ਜੱਗੀ ਜੌਹਲ ਦਾ ਭਵਿੱਖ ਕੀ ਹੈ ਇਹ ਲੁਕਿਆ ਨਹੀਂ। ਅੱਛਾ ਜੀ ਇਹ ਦੱਸਿਓ ਕਿ ਭੜੀ ਦਾ ਕੋਟਲਾ ਜਿਹੜਾ ਹੈ ਸਾਡੇ ਸਮਰਾਲੇ ਅਤੇ ਖੰਨੇ ਦੇ ਸੰਨ 'ਚ ਹੈ, ਉੱਥੇ ਬੜੀ ਇੱਕ ਵੱਡੀ ਵਾਰਦਾਤ ਹੋਈ ਹੈ ਅਤੇ ਮੰਗੇਤਰ ਨੂੰ ਗੋਲੀ ਮਾਰਤੀ ਨੌਜਵਾਨ ਨੇ ਅਤੇ ਖੁਦਕੁਸ਼ੀ ਕਰ ਲਈ ਫਿਰ ਬਾਅਦ। ਜੀ ਜੀ ਗੱਲ ਸਾਹਿਬ, ਇਹ ਬੜੀ ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਆ। ਸਮਰਾਲਾ ਨੇੜੇ ਪਿੰਡ ਪੈਂਦਾ ਕੋਟਲਾ ਭੜੀ, ਕੋਟਲਾ ਭੜੀ ਦੇ ਵਿੱਚ ਅੱਜ ਦਿਨ ਦਿਹਾੜੇ ਇਹ ਘਟਨਾ ਜਿਹੜੀ ਵਾਪਰੀ ਆ। ਦਰਅਸਲ ਓਮ ਸਿੰਘ ਭੱਠੇ ਤੇ ਇੱਟਾਂ ਦਾ ਕੰਮ ਕਰਦਾ, ਉਹਦੀ ਕੁੜੀ ਮਨੀਸ਼ਾ ਦਾ ਯੂਪੀ ਦੇ ਵਿੱਚ ਮੰਗਣਾ ਹੋਇਆ ਅਜੀਤ ਕੁਮਾਰ ਦੇ ਨਾਲ। ਅਜੀਤ ਕੁਮਾਰ ਅੱਜ ਸਵੇਰੇ ਆ ਗਿਆ, ਆ ਕੇ ਗੱਲ ਸਾਹਿਬ ਉਹਨੇ ਕਿਹਾ ਵੀ ਮੈਂ ਆਪਦੀ ਮੰਗੇਤਰ ਨਾਲ ਕੁਛ ਗੱਲਾਂ ਕਰਨੀਆਂ ਨੇ। ਲੜਕੀ ਦਾ ਬਾਪ ਘਰੇ ਹੈ ਨੀ ਸੀ, ਮਾਤਾ ਘਰੇ ਸੀ। ਉਹਦੀ ਮਾਤਾ ਨੂੰ ਕਹਿੰਦਾ ਵੀ ਜਾਓ ਤੁਸੀਂ ਕੋਈ ਕੰਮ ਕਾਰ ਕਰੋ ਜਾਂ ਕੁਛ ਖਾਣ ਪੀਣ ਨੂੰ ਲਿਆਓ, ਮੈਂ ਥੋੜੀ ਗੱਲਬਾਤ ਇਕੱਲੀ ਨਾ ਕਰਨੀ ਚਾਹੁੰਦਾ। ਉਹਦੀ ਮਾਂ ਕਹਿੰਦੀ ਵੀ ਮੈਂ ਚਲੋ ਸ਼ਰਮੋ ਸ਼ਰਮੀ ਘਰੋਂ ਬਾਹਰ ਚਲੀ ਗਈ। ਉਦੋਂ ਬਾਅਦ ਦੇਸੀ ਕੱਟਾ ਲੈ ਕੇ ਆਇਆ ਸੀ ਪਿਸਤੌਲ ਯੂਪੀ ਦੇ ਵਿੱਚੋਂ, ਉਹਨੇ ਪਹਿਲਾਂ ਕੁੜੀ ਦੇ ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਭੱਜ ਲਿਆ। ਪਿੰਡ ਵਾਲਿਆਂ ਨੇ ਘੇਰ ਲਿਆ, ਗਿੱਲ ਸਾਹਿਬ ਉਹਨੇ ਪਹਿਲਾਂ ਹਵਾਈ ਫਾਇਰਿੰਗ ਕੀਤੀ, ਪਿੰਡ ਵਾਲਿਆਂ ਨੇ ਚੋਂ ਪਾਸੋਂ ਘੇਰ ਲਿਆ, ਕਹਿੰਦੇ ਹੁਣ ਬਚ ਕੇ ਨੀ ਜਾਣ ਦਿੰਦੇ। ਉਦੋਂ ਬਾਅਦ ਜਦੋਂ ਲੱਗਿਆ ਮੈਂ ਘੇਰ ਗਿਆ, ਫਿਰ ਉਹਨੇ ਆਪਦੇ ਸਿਰ 'ਚ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਸੋ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਸਮਰਾਲਾ ਨੇੜਲੇ ਪਿੰਡ ਕੋਟਲਾ ਭੜੀ ਦੇ ਵਿੱਚ ਅੱਜ ਵਾਪਰੀ ਹੈ। ਤਿੰਨ ਘਟਨਾਵਾਂ ਗਿੱਲ ਸਾਹਿਬ ਇਹ ਇੱਕੋ ਜਿਹੀਆਂ ਵਾਪਰੀਆਂ। ਇੱਕ ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਰ ਘਟਨਾ ਵਾਪਰੀ ਹੈ। 4 ਮਹੀਨੇ ਪਹਿਲਾਂ ਇੱਕ ਜੋੜੇ ਨੇ ਲਵ ਮੈਰਿਜ ਕਰਾਈ ਸੀਗੀ, 24 ਸਾਲਾਂ ਦਾ ਮੁੰਡਾ ਤੇ 21 ਸਾਲਾਂ ਦੀ ਕੁੜੀ, ਦੋਨਾਂ ਨੇ ਅੱਜ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਵਿਆਹ ਦੇ 4-5 ਮਹੀਨੇ ਬਾਅਦ। ਇੱਕ ਕਪੂਰਥਲਾ ਦੀ ਘਟਨਾ, ਉਹ ਵੀ ਅੱਜ ਵਾਪਰੀ ਆ, ਉਹ 2 ਦਿਨ ਪਹਿਲਾਂ ਜ਼ਹਿਰ ਖਾਧਾ ਸੀਗਾ। 32 ਸਾਲਾਂ ਦੀ ਇੱਕ ਔਰਤ, 7 ਵਰਿਆਂ ਦੇ ਬੱਚੇ ਦੀ ਮਾਂ, ਇੱਕ 19 ਸਾਲਾਂ ਦੇ ਮੁੰਡੇ ਦੇ ਨਾਲ ਉਹਦੇ ਪ੍ਰੇਮ ਸੰਬੰਧ ਸੀਗੇ ਔਰ ਦੋਨਾਂ ਨੇ ਜ਼ਹਿਰ ਖਾ ਲਿਆ ਸੀ। ਅੱਜ ਉਹਨਾਂ ਦੀ ਮੌਤ ਆ ਜਿਹੜੀ ਹੋਈ ਹੈ। ਕਪੂਰਥਲਾ ਜ਼ਿਲ੍ਹੇ ਦਾ ਪਿੰਡ ਧਾਲੀਵਾਲ ਪੈਂਦਾ ਜੀ। ਕਿੱਧਰ ਨੂੰ ਤੁਰ ਪਈ ਦੁਨੀਆ, ਮਾਰਨ ਮਾਰਨ ਤੇ ਹੋ ਗਈ। ਅੱਛਾ ਇਹ ਦੱਸਿਓ ਜੀ ਕਿ ਆਮ ਆਦਮੀ ਪਾਰਟੀ ਦਾ ਕੀ ਹਾਲ ਹੈ? ਕਹਿੰਦੇ ਬਦਲੀਆਂ ਹੋਰ ਕਰਤੀਆਂ, ਸਾਰੀਆਂ ਫੋਟੋਆਂ 'ਚ ਸਾਰੀਆਂ ਵੀਡੀਓਆਂ ਦੇ ਵਿੱਚ ਬਲਵਿੰਦਰ ਕੌਰ ਦਾ ਪ੍ਰੋਫੈਸਰ ਹੈ ਜਿਹੜੀ, ਉਹ ਗੁੱਸੇ 'ਚ ਕਿਉਂ ਹੈ? ਉਹਦਾ ਮੂੰਹ ਇਹੋ ਜਿਹਾ ਕਿਉਂ ਰਹਿੰਦਾ ਹਰ ਵਕਤ? ਉਹ ਖੁਸ਼ ਨਹੀਂ ਹੁੰਦੀ, ਕਾਰਨ ਕੀ ਹੈ? ਦਿਲੋਂ ਦੁਖੀ ਹੈ? ਜੀ ਜੀ ਗੱਲ ਸਾਹਿਬ, ਵਾਕਈ ਜਿਹੜੀ ਅੱਜ ਅਮਰੀਕਾ ਤੋਂ ਵਫਦ ਆਇਆ ਉਹਦੇ ਸਵਾਗਤ ਦੇ ਲਈ ਵੀ ਉਹ ਗਈ ਹੋਈ ਸੀ, ਤੇ ਵਾਕਈ ਉਹਦੇ ਚਿਹਰੇ ਦੇ ਉੱਤੇ ਖੁਸ਼ੀ ਘੱਟ ਝਲਕਦੀ ਹੈ। ਦਰਅਸਲ ਉਹ ਆਮ ਆਦਮੀ ਪਾਰਟੀ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਮੁੱਢਲੇ ਲੀਡਰ ਸੀ ਉਹਨਾਂ ਦੇ ਵਿੱਚੋਂ ਇੱਕ ਆ। ਹਾਲਾਂਕਿ ਉਹਦੀ ਐਂਟਰੀ ਕਿਹੜੇ ਪਾਸਿਓਂ ਹੋਈ ਸੀ ਗੱਲ ਸਾਹਿਬ ਆਪਾਂ ਨੂੰ ਪਤਾ ਹੈਗਾ, ਉਹਦੀ ਐਂਟਰੀ ਜਿਹੜੀ ਹੈ ਉਹ ਧਾਰਮਿਕ ਹਲਕਿਆਂ ਚ ਹੋਈ ਸੀ। ਪਰ ਜਦੋਂ ਪ੍ਰੋਫੈਸਰ ਦਵਿੰਦਰਪਾਲ ਭੁੰਦਰ ਦੀ ਰਿਹਾਈ ਦਾ ਮਸਲਾ ਉੱਠਿਆ ਜਾਂ ਹੋਰ ਕਈ ਧਾਰਮਿਕ ਮਸਲੇ ਉੱਠੇ, ਉਦੋਂ ਚੁੱਪ ਕਰ ਗਈ, ਦੜ ਵੱਟ ਗਈ, ਹਾਲਾਂਕਿ ਉਦੋਂ ਬਾਅਦ ਉਹ ਪਾਲਾ ਵੀ ਬਦਲ ਗਈ। ਤਾਂ ਹੁਣ ਸਥਿਤੀ ਇਹ ਹੈ ਕਿ ਉਹਨੂੰ ਲੱਗਦਾ ਸੀ ਕਿ ਉਹਨੂੰ ਮੰਤਰੀ ਸ਼ੁਰੂ ਦੇ ਵਿੱਚ ਬਣਾਉਣਗੇ, ਪਰ ਉਹਦਾ ਮੰਤਰੀ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਾਂ ਨੀ ਲਿਖਿਆ। ਜਿਸ ਤੋਂ ਬਾਅਦ ਇਹ ਕੁਛ ਬੰਦੇ ਨਾਰਾਜ਼ ਹੋਏ, ਇੱਕ ਤਾਂ ਸੁਨਾਮ ਵਾਲਾ ਅਮਨ ਅਰੋੜਾ, ਉਹਦਾ ਵੀ ਨੰਬਰ ਆਉਣਾ ਬਣਦਾ ਸੀ, ਉਹਦਾ ਨੰਬਰ ਨੀ ਆਇਆ। ਪ੍ਰੋਫੈਸਰ ਬਲਜਿੰਦਰ ਕੌਰ, ਇਹ ਵੀ ਸਰਬਜੀਤ ਕੌਰ ਮਾਣੂ ਤੇ ਸਮੇਤ ਕਈ ਨਾਰਾਜ਼ ਨੇ। ਉਹਨਾਂ ਚੋਂ ਸਭ ਤੋਂ ਵੱਧ ਨਾਰਾਜ਼ ਜਿਹੜੀ ਪ੍ਰੋਫੈਸਰ
ਬਲਜਿੰਦਰ ਕੌਰ ਲੱਗਦੀ ਆ। ਗਿੱਲ ਸਾਹਿਬ ਇੱਕ ਪਿਛਲੇ ਸਮੇਂ ਦੇ ਵਿੱਚ ਮਸਲਾ ਵੀ ਚੱਲਿਆ ਸੀ, MLA ਸੀ ਔਰ ਬਠਿੰਡੇ ਦੇ ਵਿੱਚ ਇੱਕ ਮਸਲਾ ਸੀਗਾ ਔਰ ਉਦੋਂ ਇਹਦਾ ਨਾਂ ਜੁੜਿਆ ਸੀ ਉਸ ਮਸਲੇ ਦੇ ਨਾਲ। ਉਹ ਮਸਲਾ ਕਿਤੇ ਨਾ ਕਿਤੇ ਉਗਰਾਹੀਆਂ ਦਾ ਮਸਲਾ ਸੀਗਾ, ਤਾਂ ਇਸ ਕਰਕੇ ਸ਼ਾਇਦ ਇਹਦਾ ਦਾਅ ਨਹੀਂ ਲੱਗਿਆ। ਪਰ ਹੋ ਸਕਦਾ 17 ਮੰਤਰੀ ਬਣਾਉਣੇ ਨੇ, ਅਜੇ 10 ਬਣਾਏ ਨੇ, 7 ਹੋਰ ਰਹਿੰਦੇ ਨੇ, ਉਹਨਾਂ 'ਚ ਇਹਦਾ ਨਾਂ ਆ ਜੇ ਜੀ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮਸਲਾ, ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਇਹੀ ਹੈ ਵੀ ਅਫਸਰਸ਼ਾਹੀ ਦੀਆਂ ਬਦਲੀਆਂ ਧੜਾਧੜ ਹੋ ਰਹੀਆਂ ਨੇ। ਕਈ ਤਾਂ ਅਜਿਹੇ ਪੁਲਿਸ ਅਫਸਰ ਨੇ, 3-3 ਬਦਲੀਆਂ ਹੋ ਗਈਆਂ ਇੱਕ ਅਫਸਰ ਦੀਆਂ ਪਿਛਲੇ 1 ਮਹੀਨੇ ਦੇ ਵਿੱਚ ਵਿੱਚ। ਸੋ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਕਿੱਧਰੋਂ ਕਿੱਧਰ ਬਦਲ ਦਿੰਦੇ ਨੇ। ਉਦੋਂ ਬਾਅਦ ਉਹ MLA ਕਹਿੰਦੇ ਨਹੀਂ ਜੀ ਆਹ ਫਲਾਣਾ ਅਫਸਰ ਇੱਥੇ ਲਾ ਦੇ ਉੱਥੇ ਲਾ ਆਉਂਦੇ ਨੇ, ਨਹੀਂ ਜੀ ਇਹਨੂੰ ਫਲਾਣੇ ਥਾਂ ਲਾ ਦੇ ਉੱਥੇ ਲਾ ਆਉਂਦੇ ਨੇ। ਸੋ ਇਹ ਸਿਲਸਿਲਾ ਗਾ ਜਿਹੜਾ ਲਗਾਤਾਰ ਚੱਲ ਰਿਹਾ ਗਾ। ਹੁਣ ਜਿਹੜਾ ਕਿਸਾਨਾਂ ਦੇ ਵਾਰੰਟ ਜਾਰੀ ਕਰਨ ਵਾਲਾ ਮਸਲਾ, ਇਹ ਤਾਂ ਬਹੁਤ ਹੀ ਮੰਦਭਾਗਾ ਮਸਲਾ ਗਾ ਕਿ ਕਿਸਾਨਾਂ ਦੇ ਜਿਹੜੇ ਕਰਜ਼ਾ ਨਹੀਂ ਦੇ ਸਕੇ ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ, ਕਈ ਤਾਂ ਫੜ ਕੇ ਜੇਲ੍ਹ 'ਚ ਵੀ ਕਰਤੇ, ਆਹ 2 ਜਣੇ ਤਾਂ ਜ਼ਮਾਨਤ ਤੇ ਆਏ ਨੇ। ਅੱਛਾ ਗੱਲ ਸਾਹਿਬ ਇਹ ਵੀ ਆ, ਉੱਥੇ ਕਾਨੂੰਨ ਵੀ ਵੱਖਰਾ ਗਾ ਜੇਲ੍ਹ ਦੇ ਵਿੱਚ। ਆਮ ਤੌਰ ਦੇ ਉੱਤੇ ਜੇਲ੍ਹ ਦੇ ਵਿੱਚ ਆਏ ਕੋਈ ਕਤਲ ਕਰਕੇ ਵਗ ਜੇ, ਠੱਗੀ ਚੋਰੀ ਡਕੈਤੀ ਜੋ ਮਰਜ਼ੀ ਕਰਕੇ ਵਗ ਜੇ, ਜੇਲ੍ਹ 'ਚ ਰੋਟੀ ਆ ਜਿਹੜੀ ਫ੍ਰੀ ਮਿਲਦੀ ਆ। ਲੇਕਿਨ ਜਿਹੜਾ ਬੈਂਕ ਦੇ ਕਰਜ਼ੇ ਵਾਲਾ ਬੰਦਾ ਜੇਲ੍ਹ 'ਚ ਗਿਆ, ਉਹਨੂੰ ਜੇਲ੍ਹ 'ਚ ਰੋਟੀ ਵੀ ਫ੍ਰੀ ਨਹੀਂ ਮਿਲਦੀ, ਉਸ ਦੀ ਜੇਲ੍ਹ 'ਚ ਰੋਟੀ ਦਾ ਬਿੱਲ ਵੀ ਕੱਟਿਆ ਜਾਂਦਾ ਗਾ। ਇਹ ਹੁਣ ਪਤਾ ਲੱਗਿਆ ਜਿਹੜੇ 2 ਬੰਦੇ ਇਹਨਾਂ ਦੀ ਸਰਕਾਰ ਦੇ ਦੌਰਾਨ ਪਿਛਲੇ ਦਿਨਾਂ 'ਚ ਕਿਸਾਨ ਜਿਹੜੇ ਕਰਜ਼ਾ ਨਹੀਂ ਮੋੜ ਸਕੇ, ਉਹਨਾਂ ਨੂੰ ਜੇਲ੍ਹ 'ਚ ਲੈ ਗਏ ਪੁਲਿਸ ਵਾਲੇ, ਕਈਆਂ ਨੂੰ ਤਾਂ ਕਿਸਾਨਾਂ ਨੇ ਛੁਡਾ ਲਿਆ, 2 ਨੂੰ ਲੈ ਗਏ। ਔਰ ਉਹਨਾਂ ਦਾ ਜਿਹੜਾ ਬਿੱਲ ਬਣਿਆ, ਉਹਨਾਂ ਦੀ ਜ਼ਮਾਨਤ ਹੋਈ ਗੱਲ ਸਾਹਿਬ 5 ਦਿਨਾਂ ਬਾਅਦ, 640 ਰੁਪਏ ਦੋਨਾਂ ਦਾ ਬਿੱਲ ਬਣਿਆ ਰੋਟੀ ਦਾ ਜੇਲ੍ਹ 'ਚ, ਉਹ ਉਹਨਾਂ ਦੇ ਵਿੱਚ ਜੋੜਤਾ ਕਰਜ਼ੇ ਦੇ। ਤਾਂ ਇਹ ਮਤਲਬ ਜਿਹੜਾ ਵਰਤਾਰਾ ਚੱਲਿਆ, ਦੇਖੋ ਆਮ ਲੋਕਾਂ ਦੀ ਸਰਕਾਰ, ਆਮ ਬੰਦਿਆਂ ਦੀ ਸਰਕਾਰ ਦੇ ਵਿੱਚ ਕਿਸਾਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਨਹੀਂ ਹੋਣੇ ਚਾਹੀਦੇ ਸੀ, ਜੇ ਹੋ ਗਏ ਸੀ ਗ੍ਰਿਫਤਾਰ ਨਹੀਂ ਹੋਣੇ ਚਾਹੀਦੇ ਸੀ, ਜੇ ਗ੍ਰਿਫਤਾਰ ਵੀ ਹੋ ਗਏ ਸੀ ਜੇਲ੍ਹ ਨਹੀਂ ਸੀ ਜਾਣੇ ਚਾਹੀਦੇ। ਹਾਲਾਂਕਿ ਚੱਲ ਹੁਣ ਲੋਕਾਂ ਦੇ ਦਬਾਅ ਕਰਕੇ, ਮੀਡੀਆ 'ਚ ਮਸਲਾ ਜਾਗਰ ਹੋਣ ਕਰਕੇ ਇਹ ਫੈਸਲਾ ਵਾਪਸ ਲੈ ਲਿਆ। ਜਿਹੜੇ ਹਰਪਾਲ ਸਿੰਘ ਚੀਮਾ ਨੇ ਵਿੱਤ ਮੰਤਰੀ ਨੇ, ਉਹਨਾਂ ਨੇ ਕਿਹਾ ਗਾ ਕਿ ਹੁਣ ਕਿਸੇ ਕਿਸਾਨ ਦੀ ਗ੍ਰਿਫਤਾਰੀ ਨਹੀਂ ਹੋਊ, ਵਾਰੰਟ ਜਿਹੜੇ ਗ੍ਰਿਫਤਾਰੀ ਅਸੀਂ ਜਾਰੀ ਮਤਲਬ ਅਫਸਰਾਂ ਨੇ ਜਾਰੀ ਕੀਤੇ ਸੀ, ਉਹ ਸਾਰੇ ਅਸੀਂ ਕਹਿੰਦੇ ਵਾਪਸ ਕਰਵਾ ਰਹੇ ਹਾਂ, ਰੱਦ ਕਰਵਾ ਰਹੇ ਹਾਂ ਜੀ। ਇਹ ਦੂਜੀ ਲਾਈਨ ਦੇ ਰੱਖੇ ਨੇ ਜੀ, ਬਈ ਕੱਲ ਨੂੰ ਜਦ ਮਾੜਾ ਤੇ ਚੰਗਾ ਦਿਖਾਉਣਾ ਫਿਰ ਇਹਨਾਂ ਦੀ ਵਾਰੀ ਆਊ, ਪਰ ਭਗਵੰਤ ਮਾਨ ਜੇ ਕਰੜਾ ਹੋ ਜਾਵੇ ਤੇ ਦਹੀਂ ਸਾਹਮਣੇ ਪਿਆ ਰੜਕੇ ਜੇ ਮਖਣੀ ਕੱਢ ਲਵੇ ਤਾਂ ਬਚਿਆ ਰਹੂ। ਦੇ 5-4 ਦੋਸਤ ਜਿਹੜੇ ਬਹੁਤ ਨੇੜੇ ਦੇ ਪੁਰਾਣੇ ਸਮੇਂ ਦੇ ਨੇ, ਉਹਨਾਂ ਨੂੰ ਨੇੜੇ ਨਹੀਂ ਲੱਗਣ ਦੇ ਰਹੀ ਸਿਕਿਉਰਿਟੀ, ਉਹਨੂੰ ਅਲੱਗ ਥਲੱਗ ਕੀਤਾ ਹੋਇਆ, ਵੇਖਦੇ ਆ ਕਿੱਧਰ ਨੂੰ ਗੱਲ ਜਾਊ। ਜੇ ਪਰ ਜੇ ਕੇਜਰੀਵਾਲ ਇਹ 'ਚ ਕੋਈ ਚਿੱਗਤ ਕਰੂ, ਪੰਜਾਬ ਦੇ ਲੋਕ ਸਬਕ ਦੇਣਗੇ, ਸਿਖਾ ਇਹ ਯਾਦ ਰੱਖ ਲਵੇ। ਜਿਹੜਾ ਨਾ ਗਲੂਬੰਦ ਜਿਹਾ ਲਪੇਟ ਕੇ 5-7 ਸਾਲ ਪਹਿਲਾਂ ਸਾਊ ਜਿਹਾ ਬਣ ਕੇ ਪਾ ਕੇ ਵੀ ਸ਼ੇਪ ਦੀਆਂ ਚੱਪਲਾਂ, ਉਹਦਾ ਇੱਕ ਢੰਗ ਹੈ। ਅਤੇ ਜੇ ਕਿਤੇ ਨਾ ਤੁਰਤੋਂ ਫਿਰਤੋਂ ਕੀਤੀ ਤਾਂ ਉਹ ਤਾਂ ਫਿਰਦਾ ਨਾ ਪ੍ਰਧਾਨ ਮੰਤਰੀ ਦੇ ਬਣਨ ਨੂੰ, ਅਤੇ ਉਹਨੂੰ ਫਿਰ ਪਤਾ ਲੱਗੂ 22 ਵਾਲੀਆਂ ਇਲੈਕਸ਼ਨ 'ਚ। 22 ਤਾਂ ਆਇਆ ਲਾਓ, ਇੱਥੇ ਸਵਾ ਲੰਘਦੇ ਨੂੰ ਕੁਛ ਨਹੀਂ ਪਤਾ ਲੱਗਦਾ। ਅੱਛਾ, ਅਸਾਮ ਪੁਲਿਸ ਨੇ ਗੁਜਰਾਤ ਦਾ ਇੱਕ ਨੇਤਾ ਫੜ ਲਿਆ, ਮੇਵਾਨੀ ਜੀ, ਉਹ ਕੇਸ ਕੀ ਆ ਜੀ? ਜੀ ਜੀ ਗੱਲ ਸਾਹਿਬ, ਦੇਖੋ ਇਹ ਮਸਲਾ ਇਹ ਹੈ ਵੀ ਇਹ ਜਿਹੜਾ ਮੇਵਾਨੀ ਆ ਗੁਜਰਾਤ ਦੇ ਵਿੱਚ, ਇੱਕ ਤਾਂ ਚੋਣਾਂ ਨੇ, ਚੋਣਾਂ 'ਚ ਇਹ ਮੇਵਾਨੀ ਵੱਡੀ ਸਰਦਰਦੀ ਬਣ ਸਕਦਾ ਗਾ, ਕਿਉਂਕਿ ਮੇਵਾਨੀ ਆਜ਼ਾਦ ਜਿੱਤਿਆ, ਵੱਡਾ ਦਲਿਤ ਆਗੂ ਹੈਗਾ। ਮਾਇਆਵਤੀ ਦਲਿਤ ਭਾਈਚਾਰੇ ਦੇ ਵਿੱਚ ਉਨੀ ਮਕਬੂਲ ਨਹੀਂ ਅੱਜ ਕੱਲ੍ਹ ਜਿੰਨਾ ਮੇਵਾਨੀ ਹੈ, ਔਰ ਮੇਵਾਨੀ ਆਜ਼ਾਦ ਜਿੱਤਣ ਤੋਂ ਬਾਅਦ ਪਿਛਲੇ ਦਿਨਾਂ 'ਚ ਕਾਂਗਰਸ 'ਚ ਸ਼ਾਮਿਲ ਹੋ ਗਿਆ ਸੀਗਾ। ਔਰ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਵਾਪਰੀਆਂ, ਚਾਹੇ ਉਹ ਰਾਮਨੌਮੀ ਵਾਲੇ ਦਿਨ ਵਾਪਰੀਆਂ ਜਾਂ ਉਸ ਤੋਂ ਬਾਅਦ ਵਾਪਰੀਆਂ, ਉਹਨਾਂ ਘਟਨਾਵਾਂ ਤੋਂ ਬਾਅਦ ਇਹਨੇ ਇੱਕ ਟਵੀਟ ਕੀਤਾ ਗਿੱਲ ਸਾਹਿਬ। ਉਹ ਟਵੀਟ ਦੇ ਵਿੱਚ ਮੇਵਾਨੀ ਨੇ ਲਿਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਉਹ ਟਵੀਟ ਕੀਤਾ ਗਿਆ ਸੀ, ਹਾਲਾਂਕਿ ਬਾਅਦ 'ਚ ਟਵਿੱਟਰ ਨੇ ਉਹ ਟਵੀਟ ਹਟਾ ਤਾ, ਪਰ ਅਗਲਿਆਂ ਨੇ ਸਕਰੀਨ ਸ਼ਾਟ ਲੈ ਲੈਂਦੇ ਨੇ ਔਰ ਸਕਰੀਨ ਸ਼ਾਟ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਘੁੰਮਣ ਲੱਗ ਜਾਂਦੇ ਨੇ। ਔਰ ਇਹਨਾਂ ਨੇ ਨੱਥੂ ਰਾਮ ਗੌਂਡਸਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਟਵੀਟ ਕੀਤਾ ਸੀ, ਨੱਥੂ ਰਾਮ ਗੌਂਡਸਾ ਜਿਹਨਾਂ ਨੇ ਮਹਾਤਮਾ ਗਾਂਧੀ ਦੀ ਹੱਤਿਆ ਕੀਤੀ ਸੀ, ਔਰ ਇਹਨੇ ਲਿਖਿਆ ਸੀ ਕਿ ਮੋਦੀ ਗੌਂਡਸੇ ਨੂੰ ਦੇਵਤਾ ਮੰਨਦੇ ਨੇ ਔਰ ਮੇਵਾਨੀ ਨੇ ਮੋਦੀ ਨੂੰ ਸਲਾਹ ਦਿੱਤੀ ਸੀ ਕਿ ਉਹ ਅਮਨ ਚੈਨ ਕਾਇਮ ਕਰਨ ਲਈ ਅਪੀਲ ਜਾਰੀ ਕਰਨ। ਤਾਂ ਉਸ ਤੋਂ ਬਾਅਦ ਕੀ ਹੋਇਆ, ਗੁਜਰਾਤ ਦਾ ਇਹ MLA ਹੈ, ਗੁਜਰਾਤ ਤੋਂ 2000 ਕਿਲੋਮੀਟਰ ਦੂਰ ਅਸਾਮ ਦੇ ਕੋਕਰਾਝਾਰ ਜ਼ਿਲ੍ਹੇ ਦੇ ਵਿੱਚ ਇੱਕ FIR ਦਰਜ ਹੁੰਦੀ ਆ, ਔਰ ਉਹ FIR ਦੇ ਵਿੱਚ ਲਿਖਿਆ ਜਾਂਦਾ ਕਿ ਇਹਦੇ ਵੱਲੋਂ ਟਵੀਟ ਜਿਹੜਾ ਕੀਤਾ ਗਿਆ, ਉਸ ਟਵੀਟ ਦੇ ਰਾਹੀਂ 2 ਫਿਰਕਿਆਂ 'ਚ ਦੁਸ਼ਮਣੀ ਵਧੀ, ਸ਼ਾਂਤੀ ਭੰਗ ਹੋ ਸਕਦੀ ਆ, ਅਪਮਾਨ ਕਰਨ ਵਾਲੀ ਆ, ਔਰ ਇਸੇ ਕਰਕੇ ਅਸਾਮ ਪੁਲਿਸ ਨੇ ਮੇਵਾਨੀ ਦੇ ਖਿਲਾਫ਼
ਧਾਰਾ 120B 153A 295 ਤੇ 504 ਤਹਿਤ ਮੁਕੱਦਮਾ ਦਰਜ ਕੀਤਾ। ਔਰ ਅਸਾਮ ਪੁਲਿਸ ਬੁੱਧਵਾਰ ਰਾਤ ਨੂੰ ਗੁਜਰਾਤ ਗਈ ਔਰ ਉੱਥੋਂ ਇਹਨੂੰ ਮਵਾਨੀ ਨੂੰ ਗ੍ਰਿਫਤਾਰ ਕਰ ਲਿਆ ਔਰ ਉੱਥੋਂ ਇਹਨੂੰ ਜਹਾਜ਼ ਰਾਹੀਂ ਅਸਾਮ ਲੈ ਗਈ। ਸੋ ਦੇਖੋ ਕਿ ਕਿਸ ਤਰੀਕੇ ਦੀ ਕਾਰਵਾਈ ਹੋ ਰਹੀ ਹੈ। ਇੱਕ MLA ਆ ਉਹ ਕੋਈ ਮਤਲਬ ਏਦਾਂ ਦੀ ਗੱਲ ਥੋੜੀ ਆ ਵੀ ਤੁਸੀਂ ਅਸਾਮ 2000 ਕਿਲੋਮੀਟਰ ਦੂਰ ਜਾ ਕੇ ਉਹਦੇ ਤੇ ਕੇਸ ਦਰਜ ਕਰੋ, ਉੱਥੋਂ ਜਹਾਜ਼ ਪੁਲਿਸ ਜਾਵੇ ਫਿਰ ਉਹਨੂੰ ਲੈ ਕੇ ਆਵੇ। ਔਰ ਮਵਾਨੀ ਦੇ ਟਵੀਟ ਚ ਪ੍ਰਧਾਨ ਮੰਤਰੀ ਦੁਆਰਾ ਗੌਂਡਸੇ ਨੂੰ ਦੇਵਤਾ ਮੰਨਣ ਬਾਰੇ ਜੇ ਕਿਸੇ ਨੂੰ ਇਤਰਾਜ਼ ਹੋ ਸਕਦਾ ਤਾਂ ਪ੍ਰਧਾਨ ਮੰਤਰੀ ਉਸ ਬਾਰੇ ਸ਼ਿਕਾਇਤ ਕਰ ਸਕਦੇ ਨੇ, ਪਰ ਅਸਾਮ ਦੇ ਵਿੱਚ ਜਾ ਕੇ ਕੇਸ ਦਰਜ ਕਰਨ ਦਾ ਕਿਸ ਤਰੀਕੇ ਨਾਲ ਮਤਲਬ ਹੋ, ਉਹਦੀ ਬਹੁਤ ਚਰਚਾ ਹੋ ਰਹੀ ਹੈ ਤੇ ਕਾਂਗਰਸ ਵੀ ਬੋਲੀ ਆ, ਦੂਜੀਆਂ ਵਿਰੋਧੀ ਧਿਰਾਂ ਵੀ ਬੋਲਦੀਆਂ ਨੇ। ਸੋ ਅਸਲ ਚ ਸਿੱਧੀ ਗੱਲ ਸਾਹਿਬ ਇਹ ਹੈਗੀ ਕਿ ਜਿਹੜੇ ਵਿਰੋਧੀ ਨੇ BJP ਦਾ ਉਹਨਾਂ ਪ੍ਰਤੀ ਜਿਹੜਾ ਰਵੱਈਆ ਹੈਗਾ ਉਹ ਬਹੁਤ ਸਖ਼ਤ ਆ। ਜੀ ਲਓ ਜੀ, ਫਿਰ ਸੋਮਵਾਰ ਨੂੰ ਹੋਏਗੀ ਮੁਲਾਕਾਤੀ ਫਿਰ 9:15। ਆਪਣਾ ਖਿਆਲ ਰੱਖਣਾ ਤੇ ਚੜ੍ਹਦੀ ਕਲਾ ਚ। ਸ਼ੁਕਰੀਆ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ। ਸਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਜਿਹੜੇ ਗੱਲਬਾਤ ਕਰ ਰਹੇ ਸੀ, ਬਿਲਕੁਲ ਬਰਨਾਲੇ ਦੇ ਵਿੱਚ ਪਿੰਡ ਹੈ ਬਾਈ ਜੀ, ਬਹੁਤ ਵਧੀਆ ਪਰਿਵਾਰ ਹੈ ਅਤੇ ਚੜ੍ਹਦੀ ਕਲਾ ਵਾਲਾ ਪਰਿਵਾਰ ਹੈ। ਇਤਿਹਾਸ ਦੇ ਪੰਨਿਆਂ 'ਤੇ ਖਾਸ ਤੌਰ 'ਤੇ ਸਿੱਖ ਕੌਮ ਦੇ ਵਿੱਚ ਸਿਰਦੇਦਾਰਾਂ ਦਾ, ਯੋਧਿਆਂ ਦਾ ਨਾਂ ਲਿਖਿਆ ਜਾਂਦਾ ਹੈ। ਉਹਨਾਂ ਦੇ ਰਹਿੰਦਿਆਂ ਹੋਇਆਂ ਉਹਨਾਂ ਨੂੰ ਮਾਣ ਮਿਲ ਜਾਵੇ, ਨਹੀਂ ਤਾਂ ਉਹਨਾਂ ਦੇ ਗਿਆਂ 'ਤੇ ਉਹਨਾਂ ਨੂੰ ਮਾਣ ਮਿਲਣਾ ਤੈਅ ਆ। ਇਹ ਗੱਲਾਂ ਅਕਸਰ ਚੱਲਦੀਆਂ ਕੌਮ ਦੇ ਵਿੱਚ ਕਿ ਰਹਿੰਦਿਆਂ ਨੂੰ ਬੰਦਿਆਂ ਨੂੰ ਯਾਦ ਨਹੀਂ ਕਰਦੇ, ਇਸ ਤਰ੍ਹਾਂ ਹੀ ਹੁੰਦਾ। ਮੈਂ ਹੁਣ ਹਾਕੀ ਪਲੇਅਰ ਦੀ ਗੱਲ ਸੁਣ ਰਿਹਾ ਸੀ, ਉਹਦੇ ਜਾਣ ਤੋਂ ਬਾਅਦ ਤੁਸੀਂ ਖਬਰਾਂ 'ਚ ਵੀ ਸੁਣਿਆ, ਮੌਂਟਰੀਅਲ ਕਨੇਡੀਅਨ ਦਾ ਪਲੇਅਰ ਜਿਹਦੀ ਮੌਤ ਹੋਈ ਹੈ ਕੈਂਸਰ ਨਾਲ। ਸੁਣ ਰਹੇ ਟਰੂਡੋ, ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ, ਪਰ ਉਹਦੇ ਕੈਂਸਰ ਹੁੰਦਿਆਂ ਰਹਿੰਦਿਆਂ ਹੋਇਆਂ ਸ਼ਾਇਦ ਨਹੀਂ ਮਿਲਿਆ ਹੋ, ਇਹ ਜ਼ਿੰਦਗੀ ਦੀ ਲਾਈਨ ਹੈ। ਦੀਪ ਸਿੱਧੂ ਹੋਰਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਨਾ, ਬਹੁਤ ਕੁਝ ਦੀਪ ਉਹਨਾਂ ਬਾਰੇ ਤੁਸੀਂ ਸੁਣ ਚੁੱਕੇ ਹੋ, ਉਹਨਾਂ ਦੀ ਜ਼ਬਾਨੀ ਸੁਣ ਚੁੱਕੇ ਹੋ, ਉਹਨਾਂ ਦੀ ਗੱਲ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਜੈਵਿਕ ਜਿਹੜੇ ਬਚਨ ਸਨ, ਬਿਲਕੁਲ ਉਹਨਾਂ ਦੇ ਸ਼ਬਦਾਂ ਨੂੰ ਹੁਣ ਦੇ ਹਾਣ ਦਾ ਕਰਕੇ ਉਹ ਗੱਲਾਂ ਅਕਸਰ ਦੀਪ ਸਿੱਧੂ ਹੋਣੀ ਕਰਦੇ, ਡੀਪ ਸਟੇਟ ਦੀਆਂ, ਸਟੇਟ ਨੇਸ਼ਨ ਸਟੇਟ ਦੀਆਂ ਗੁਲਾਮੀ ਦੀਆਂ ਗੱਲਾਂ ਕਰਦੇ ਅਤੇ ਉਹਦਾ ਤਰਕ ਦਿੰਦੇ, ਸੰਤ ਜੀ ਵੀ ਦਿੰਦੇ ਅਤੇ ਸੰਤਾਂ 'ਤੇ ਬਿਨਾਂ ਕਿਸੇ ਕੇਸ ਪਾਇਆ ਪੁਲਿਸ ਉਹਨਾਂ ਨੂੰ ਲੱਭਦੀ ਫਿਰਦੀ ਅਤੇ ਗੱਲਾਂ ਕਰਦੇ। ਉਹ ਕਹਿੰਦੇ ਦੱਸੋ ਤਾਂ ਸਹੀ, ਹਰ ਇੱਕ ਗੱਲ ਦਾ ਹਿਸਾਬ ਹੁੰਦਾ। ਦੁਨਿਆਵੀ ਪੜ੍ਹੇ ਲਿਖੇ ਬੰਦਿਆਂ ਦੀ ਗੱਲਾਂ ਅਕਸਰ ਚੱਲਦੀ ਹੈ, ਪਰ ਸੰਤਾਂ ਦਾ ਤਰਕ ਕੋਈ ਨਹੀਂ ਸੀ ਕਿਸੇ ਕੋਲ, ਸਭ ਫੇਲ ਹੋ ਜਾਂਦੇ। ਵੱਡਿਆਂ ਵੱਡਿਆਂ ਨੂੰ ਗੱਲਾਂ ਕਰਦੇ ਸੁਣ ਸਿਓ ਨੇ, ਡਾਕਟਰ ਨੇ ਇੱਕ ਵਾਰ ਕਿਹਾ, ਕਹਿੰਦੇ ਸੰਤ ਜੀ ਮੂੰਹ 'ਚ ਛਾਲੇ ਨੇ, ਮੂੰਹ 'ਚੋਂ ਇੱਕ ਵਾਰ ਖਾਲਿਸਤਾਨ ਕਹਿ ਦਿਉ। ਉਹ ਕਹਿੰਦੇ ਮੂਹਰਿਓਂ ਕਹਿੰਦੇ ਜੀ ਤੁਸੀਂ ਉਹ ਕਹਿ ਦਿਉ ਮੇਰੇ ਨਾਂ ਦਾ, ਤੁਸੀਂ ਡਾਕਟਰ ਹੋ। ਸੋ ਇਹ ਗੱਲਾਂ ਜਿਹੜੀਆਂ ਉਹਨਾਂ ਨੇ ਆਪਣੀਆਂ ਸਹੀ ਕੀਤੀਆਂ, ਜਿੰਨੀਆਂ ਵੀ ਉਹਨਾਂ ਨੇ ਕਿਹਾ, ਜਿਹੜੀਆਂ ਉਹਨਾਂ ਨੂੰ ਪਤਾ ਸੀ ਆਲੇ ਦੁਆਲੇ ਕੌਣ ਹੈ। ਦੀਪ ਸਿੱਧੂ ਦੇ ਕੇਸ ਦੇ ਵਿੱਚ, ਦੀਪ ਸਿੱਧੂ ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਬਹੁਤ ਕੁਝ ਹੈ ਜਿਹੜਾ ਲੋਕਾਂ ਦੇ ਮਨ ਦੇ ਵਿੱਚ। ਉਹਨਾਂ ਦੇ ਦੋਸਤ ਨੇ ਜਿਹੜੇ ਉਸ ਨੂੰ ਅੱਗੇ ਲੈ ਕੇ ਜਾ ਰਹੇ ਨੇ, ਪਰਿਵਾਰ ਸਦਮੇ ਦੇ ਵਿੱਚ ਆ, ਪਰਿਵਾਰ ਪਤਾ ਨਹੀਂ ਕਿੱਥੇ ਕੁ ਹਲੇ ਖੜ੍ਹੇਗਾ, ਆਉਣ ਵਾਲਾ ਸਮਾਂ ਦੱਸੇਗਾ। ਉਹਨਾਂ ਦੇ ਫਿਲਮ ਦੇ ਡਾਇਰੈਕਟਰ ਅਮਰਦੀਪ ਹੋਣੀ ਅਕਸਰ ਵੀਡੀਓ ਦੇ ਵਿੱਚ ਰੋਂਦੇ ਤੁਸੀਂ ਵੇਖਦੇ ਹੋ। ਨੇੜੇ ਦੇ ਮਿੱਤਰਾਂ 'ਚੋਂ ਦਲਜੀਤ ਕਲਸੀ ਜਿਹੜੇ ਖੁਦ ਐਕਟਰ ਨੇ, ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਦਿੱਲੀ ਦੇ ਰਹਿਣ ਵਾਲੇ ਨੇ। ਮੋਰਚੇ ਦੇ ਦੌਰਾਨ ਉਹ ਦੀਪ ਸਿੱਧੂ ਦੇ ਨੇੜੇ ਆਏ ਅਤੇ ਹੁਣ ਉਹ ਵਾਰਸ ਪੰਜਾਬ ਦੀ ਜਥੇਬੰਦੀ ਦੀ ਸੇਵਾ ਦੇ ਵਿੱਚ ਨੇ ਅਤੇ ਇਸ ਸਮੇਂ ਨੌਰਥ ਅਮਰੀਕਾ ਦੇ, ਉੱਤਰੀ ਅਮਰੀਕਾ ਅਤੇ ਉਦੋਂ ਪਹਿਲਾਂ ਬਲੈਦ ਦੇ ਦੌਰੇ 'ਤੇ ਨੇ। ਅੱਜ ਉਹ ਸਰੀ ਦੇ ਵਿੱਚ ਨੇ, ਵੀਕਐਂਡ 'ਤੇ ਐਡਮਿੰਟਨ ਜਾਣਾ ਹੈ ਉਹਨਾਂ ਨੇ, ਅਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਉਹ ਕੀ ਸੋਚਦੇ ਆ। ਕਲਸੀ ਸਾਹਿਬ ਸਵਾਗਤ ਜੀ ਤੁਹਾਡਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ 'ਤੇ ਬਹੁਤ ਤੁਹਾਡੀਆਂ ਜਿਹੜੀਆਂ ਦੀਪ ਸਿੱਧੂ ਨਾਲ ਯਾਦਾਂ ਜਿਹੜੀਆਂ ਉਹ ਪਈਆਂ ਨੇ, ਲੋਕਾਂ ਨੇ ਬਹੁਤ ਤੁਹਾਨੂੰ ਸੁਣਿਆ ਉਸ ਦੇ ਬਾਰੇ, ਕਿਉਂਕਿ ਜਦ ਤੁਰ ਜਾਂਦਾ, ਜਿਵੇਂ ਮੈਂ ਸ਼ੁਰੂ ਕਰਦਾ, ਬੰਦੇ ਦੇ ਤੁਰੇ ਜਾਣ ਤੋਂ ਬਾਅਦ ਆਪਣੀ ਨਹੀਂ ਸਾਰੀਆਂ ਕੌਮਾਂ 'ਚ ਇਸ ਤਰ੍ਹਾਂ ਹੀ ਹੁੰਦਾ, ਰਹਿੰਦੇ ਹੋਇਆਂ ਸਾਡੇ ਬਹੁਤ ਚੀਜ਼ਾਂ ਨੇ ਸਾਡੀਆਂ ਜਿਹੜੀਆਂ ਕਿਸੇ ਵਿਅਕਤੀ ਦੇ ਬਾਰੇ ਚੰਗੀਆਂ ਨਹੀਂ ਲੱਗਦੀਆਂ। ਇਹਦਾ ਤੁਰਨਾ ਨਹੀਂ, ਇਹਦਾ ਕੱਪੜੇ ਪਾਉਣਾ ਵਧੀਆ ਨਹੀਂ, ਇਹ ਗੱਲ ਹੋਰ ਕਿਵੇਂ ਕਰਦਾ, ਪਰ ਜਦ ਚੱਲ ਜਾਂਦਾ ਕੋਈ ਫਿਰ ਅਸੀਂ ਉਹਨੂੰ ਯਾਦ ਕਰਦੇ।
ਦੀਪ ਸਿੱਧੂ ਦੇ ਨਾਲ ਤੁਹਾਡੀਆਂ ਯਾਦਾਂ ਦੇ ਝਰੋਖੇ ਦੇ ਵਿੱਚੋਂ ਕਿਵੇਂ ਜਾਂ ਤੁਸੀਂ ਨੇੜੇ ਹੋਏ, ਤੁਹਾਡਾ ਝੁਕਾ ਇੱਧਰ ਨੂੰ, ਕਿਉਂਕਿ ਇੰਟਾਇਰਲੀ ਇੱਕ ਅਲੱਗ ਲਾਈਨ ਹੈ ਚੱਕਾ ਚੌਂਦ ਵਾਲੀ ਜ਼ਿੰਦਗੀ, ਸੈਲੀਬ੍ਰਿਟੀ ਦਾ ਸਟੇਟਸ, ਸਥਾਪਤੀ ਬਹੁਤ ਔਖੀ ਹੈ ਫਿਲਮਾਂ 'ਚ, ਸਥਾਪਿਤ ਹੋਣ ਤੋਂ ਬਾਅਦ ਹੁਣ ਤੁਹਾਡਾ ਰੰਗ ਹੋਰ ਕਿਸਮ ਦਾ, ਸੋ ਇਸ ਨੂੰ ਕਿਵੇਂ ਤੁਸੀਂ ਦੱਸਣਾ ਚਾਹੁੰਦੇ ਹੋ, ਇਹ ਬਦਲਾਅ ਜਿਹੜਾ ਇਹ ਕਿਵੇਂ ਹੈ? ਮੈਂ ਸਭ ਤੋਂ ਪਹਿਲਾਂ ਨਾ, ਦੇਖੋ ਤੁਸੀਂ ਹੁਣੇ ਗੱਲ ਕਰ ਰਹੇ ਸੀਗੇ ਕਿ ਜਾਣ ਤੋਂ ਬਾਅਦ ਅਸੀਂ ਇੱਕ ਕਿਸਮ ਦੀ ਉਹਦੀ ਕਦਰ ਕਰਦੇ ਹਾਂ। ਦੀਪ ਭਾਜੀ ਦੇ ਬਾਰੇ ਨਾ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਦੀਪ ਭਾਜੀ ਦਾ ਅਸਲੀ ਜਿਹੜਾ ਜਿਹੜਾ ਰੁਤਬਾ ਸੀਗਾ, ਜਿਹੜੀ ਉਹਨਾਂ ਦੀ ਉਹ ਕੀ ਕੁਛ ਕਰ ਗਏ ਹੈ, ਉਹ ਹਲੇ ਗੱਲਾਂ ਲੋਕਾਂ ਸਾਹਮਣੇ ਆਉਣੀਆਂ ਹੈ, ਉਹ ਕਦ ਉਹਨਾਂ ਵੱਡਾ ਜਿਹੜਾ ਅਸਲੀ ਉਹਦਾ ਕਦ ਹੈ ਉਹ ਹਲੇ ਨਜ਼ਰ ਆਉਣਾ ਹੈ। ਆਉਣ ਵਾਲੇ ਸਾਲਾਂ ਦੇ ਵਿੱਚ, ਦਹਾਕਿਆਂ ਦੇ ਵਿੱਚ ਉਹ ਕਦ ਲੋਕਾਂ ਨੂੰ ਅਸਲੀ ਨਜ਼ਰ ਆਏਗਾ ਕਿ ਉਹ ਕਿੰਨੀ ਵੱਡੀ ਕੁਰਬਾਨੀ ਕਰ ਗਿਆ ਤੇ ਕਿੰਨਾ ਕੁਛ ਬੋਲ ਗਿਆ। ਹਾਲੇ ਜਿੱਦਾਂ ਤੁਸੀਂ ਟੌਪਿਕ ਜਿਹੜੇ ਦੱਸ ਰਹੇ ਸੀਗੇ, ਡੀਪ ਸਟੇਟ ਦੀਆਂ ਗੱਲਾਂ ਨੇ, ਫੈਡਰਲ ਸਟਰਕਚਰ ਦੀਆਂ ਗੱਲਾਂ ਨੇ, ਨਿਊ ਵਰਲਡ ਆਰਡਰ ਦੀਆਂ ਗੱਲਾਂ ਨੇ, ਜੀਓ ਪੋਲੀਟਿਕਸ ਦੀ ਗੱਲਾਂ ਨੇ, ਇਹ ਪੰਜਾਬ ਦੇ ਲੋਕਾਂ ਨੂੰ ਹਾਲੇ ਤੇ ਸਮਝ ਨੀ ਆ ਰਹੀਆਂ। ਇਹ ਤੇ ਸਮਝ ਆਉਣੀ ਹੈ, ਇਹ ਤਾਂ ਇੱਕ ਵੱਖਰੀ ਗੱਲ ਹੈ, ਲੇਕਿਨ ਜਿਹੜੀ ਉਹ ਕੁਛ ਕਰ ਗਿਆ ਬੰਦਾ, ਉਹ ਵੀ ਹਾਲੇ ਮੈਂ ਵੀ ਕਈ ਵਾਰੀ ਸੋਚਦਾ ਹੁੰਦਾ ਕਿ ਯਾਰ ਉਹ ਵਾਲੀ ਗੱਲ ਦਾ ਇਹ ਮਤਲਬ ਸੀਗਾ ਤੇ ਉਸਦਾ ਉਹ ਪਿੱਛੇ ਉਹਨੇ ਇਹ ਕੀਤਾ ਤੇ ਉਹਦਾ ਇਹ ਮਤਲਬ ਸੀ, ਤੇ ਉਹ ਜਦੋਂ ਹੁਣੇ ਵੀ ਸਾਨੂੰ ਸਮਝ ਆਉਂਦਾ ਤੇ ਆਪਾਂ ਇਹ ਸੋਚਦੇ ਹਾਂ ਕਿ ਯਾਰ ਉਹ ਤਾਂ ਅਸੀਂ ਵੀ ਮਿਸ ਕਰ ਗਏ ਕਿ ਉਹ ਕਿੰਨਾ ਵੱਡਾ ਸੀ, ਕਿ ਉਹ ਤਾਂ ਬਹੁਤ ਹੀ ਵੱਡਾ ਬੰਦਾ ਸੀਗਾ। ਹਾਲੇ ਤੇ ਉਹ ਸਾਨੂੰ ਸਮਝ, ਰੋਜ਼ ਨਵਾਂ ਇੱਕ ਚੀਜ਼ ਸਮਝ ਆਉਂਦੀ ਹੈ ਕਿ ਉਹ ਕਿੰਨੀ ਵੱਡੀ ਉਹਦੀ ਕੁਰਬਾਨੀ ਸੀਗੀ। ਜਾਂ ਮੈਂ ਅਗਰ ਮੇਰੇ ਕੋਲ ਟਾਈਮ ਹੋਵੇ ਤੇ ਮੈਂ ਥੋੜਾ ਜਿਹਾ ਡਿਟੇਲ ਚ ਦੱਸਾਂ। ਸ਼ੋਰ, ਜ਼ਰੂਰ, ਤਾਂ ਹੀ ਆਪਾਂ ਗੱਲ ਕਰ ਰਹੇ ਹਾਂ। ਇੱਕ ਚੀਜ਼ ਮੈਂ ਇਸੇ ਚੀਜ਼ ਦੇ ਵਿੱਚ ਬੋਲਦਾ ਕਿ ਇੱਕ ਚੀਜ਼ ਅਸੀਂ ਦੀਪ ਸਿੱਧੂ ਭਾਈ ਦੇ ਨਾਲ ਇੱਕ ਜੁੜ ਗਈ ਕਿ ਇਹ ਸਾਡੀ ਪੰਜਾਬ ਦੀ ਹੋਂਦ ਦਾ ਮਸਲਾ, ਇਹ ਸਾਡੀ ਹੋਂਦ ਦਾ ਮਸਲਾ। ਇਹ ਲਾਈਨ ਜਿਹੜੀ ਸੀਗੀ ਇਹ ਉਸਨੇ ਉਸਦੇ ਸਹਿਜ ਸੁਭਾਅ ਦੇ ਮਨ ਚ ਨਹੀਂ ਆ ਗਈ ਸੀ ਕਿ ਉਹਨੇ ਕਿਸਾਨ ਮੋਰਚੇ ਵਿੱਚ ਇਹ ਗੱਲ ਬੋਲਤੀ ਤੇ ਫਿਰ ਇਹ ਗੱਲ ਉਸਦੀ ਪਹਿਚਾਣ ਬਣ ਗਈ, ਰਿਪੀਟ ਕਰਦਾ ਰਿਹਾ, ਉਸਦਾ ਪੂਰੀ ਚੀਜ਼ ਇਸੇ ਤੇ ਹੀ ਲੱਗੀ ਰਹੀ। ਇਹ ਗੱਲ ਕਿਸਾਨ ਮੋਰਚੇ ਚ ਪਹਿਲੀ ਵਾਰ ਨਹੀਂ ਬੋਲੀ ਗਈ ਸੀ, ਇਹ ਬੋਲੀ ਕਿੱਥੇ ਗਈ ਪਹਿਲੀ ਵਾਰ, ਜਦੋਂ ਸਨੀ ਦਿਓਲ ਹੁਣੀ ਜਦੋਂ MP ਬਣ ਗਏ। ਉਹ ਸਾਰੇ ਚੈਪਟਰ ਨੂੰ ਮੈਂ ਛੋਟਾ ਹੀ ਰੱਖਦਾ ਕਿ ਉਹ ਜਦੋਂ ਬਣ ਗਏ ਤਾਂ ਸਨੀ ਦਿਓਲ ਤਾਂ ਐਕਟਰ ਸੀਗਾ, ਉਹਨੂੰ ਤਾਂ ਗੁਰਦਾਸਪੁਰ ਦਾ ਤਾਂ ਬਿਲਕੁਲ ਨੀ ਪਤਾ ਸੀਗਾ, ਤੇ ਗੁਰਦਾਸਪੁਰ ਦਾ ਉਹ MP ਬਣ ਗਿਆ। ਤੇ ਜਦੋਂ ਸਰਕਾਰ ਨਾਲ ਬੈਠਾ, ਸਰਕਾਰ ਦੇ ਜੋ ਨੁਮਾਇੰਦੇ ਸੀਗੇ ਜਾਂ ਉਸ ਸਰਕਾਰ ਦੇ ਪਿੱਛੇ ਜਿਹੜਾ ਇੱਕ ਆਰਗੇਨਾਈਜੇਸ਼ਨ ਹੈਗੀ ਉਹਨਾਂ ਲੋਕਾਂ ਨਾਲ ਉਹ ਬੈਠਿਆ ਤੇ ਉਸਨੇ ਪੁੱਛਿਆ ਕਿ ਵੀ ਮੈਨੂੰ ਕਰਨਾ ਕੀ ਹੈ ਹੁਣ, ਤੇ ਉਹਨੂੰ ਦੱਸਿਆ ਗਿਆ ਜੋ ਕੁਛ ਉਹਦੇ ਛੋਟੇ ਮੋਟੇ ਐਡਮਿਨਿਸਟ੍ਰੇਸ਼ਨਲ ਜਿਹੜੇ ਕੰਮ ਸੀਗੇ ਉਹ ਦੱਸਣ ਦੇ ਬਾਅਦ ਉਹਨੂੰ ਦੱਸਿਆ ਗਿਆ ਕਿ ਸਾਡੀ ਸੋਚ ਜਿਹੜੀ ਹੈ ਉਹ ਸਾਨੂੰ ਇੱਕ ਧਰਮ, ਇੱਕ ਬੋਲੀ, ਇੱਕ ਦੇਸ਼, ਇੱਦਾਂ ਦਾ ਸਾਡੀ ਆਈਡੀਓਲੋਜੀ ਹੈ ਉਹ ਕਰਨਾ। ਤੇ ਕਹਿੰਦਾ ਇਹ ਕਰਨ ਵਿੱਚ ਸਾਨੂੰ ਫਿਰ ਦਿੱਕਤ ਕੀ ਹੈ, ਕਰੀ ਜਾਓ। ਕਹਿੰਦਾ ਨਹੀਂ, ਕਰਨਾ ਇਹ ਹੈ ਕਿ ਜਿਹੜੇ ਸਾਡੇ ਸਿੱਖ ਨੇ, ਸਿੱਖ ਨੂੰ ਅਸੀਂ ਗੋਲੀ ਨਹੀਂ ਮਾਰਨੀ, ਇਹਨੂੰ ਖਤਮ ਨਹੀਂ ਕਰਨਾ, ਇਹਨੂੰ ਅਸੀਂ ਅਸੈਮੂਲੇਟ ਕਰਨਾ ਕਿ ਆਪਣੇ ਵਿੱਚ ਹੀ ਮਿਲਾ ਦੇਣਾ, ਹੌਲੀ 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 ਇਹਨਾਂ ਨੂੰ ਆਪਣੇ ਚ ਹੀ ਮਿਲਾ ਦੇਣਾ। ਤੇ ਮਿਲਾਉਣ ਦੇ ਲਈ ਇਹ ਮਿਲਣਗੇ ਕਿੱਦਾਂ ਕਿ ਇਹ ਗੁਰੂ ਘਰ ਨਾਲ ਜੁੜੇ ਹੋਏ ਆ, ਇਹ ਜਿਹੜੀ ਸਾਡੇ ਇੱਕ ਇਹਨਾਂ ਦੀ ਜੋ ਧਾਰਮਿਕ ਬੁੱਕ ਹੈ ਉਸਦੇ ਨਾਲ ਇਹ ਲੋਕ ਉਸਨੂੰ ਇਹ ਆਪਣਾ ਜੀਵਿਤ ਗੁਰੂ ਮੰਨਦੇ ਆ, ਤੇ ਹੌਲੀ ਹੌਲੀ ਉੱਥੋਂ ਦੀ ਤੋੜਨਾ ਤੇ ਆਪਣੇ ਆਪ ਹੀ ਅਸੈਮੂਲੇਟ ਹੋ ਜਾਣਗੇ, ਇਹਨਾਂ ਨੂੰ ਡੇਰਿਆਂ ਚ ਪਾ ਦਿਓ, ਇਹਨਾਂ ਨੂੰ ਕਿਤੇ ਪਾ ਦਿਓ, ਇਸ ਜੋ ਗੁਰੂ ਹੈ ਇਸ ਦੀ ਅਹਿਮੀਅਤ ਘੱਟ ਹੋ ਜਾਏਗੀ ਤੇ ਇਹ ਆਪਣੇ ਆਪ ਹੀ ਸਾਡੇ ਵਿੱਚ ਅਸੈਮੂਲੇਟ ਹੋ ਜਾਣਗੇ। ਹੁਣ ਦੋ ਚੀਜ਼ਾਂ ਜਿਹੜੀ ਦੀਪ ਸਿੱਧੂ ਭਾਜੀ ਬਾਰ ਬਾਰ ਬੋਲਦੇ ਸੀਗੇ ਕਿ ਅਸੈਮੂਲੇਟ ਵਰਡ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀਗੇ, ਐਲਮੀਨੇਟ ਕਰਨਾ ਹੁੰਦਾ, ਅਸੈਮੂਲੇਟ ਕਰਨਾ ਹੁੰਦਾ, ਤੇ ਇਹ ਗੱਲ ਤੇ ਸਨੀ ਦਿਓਲ ਕੁਛ ਬੋਲੇ ਨਹੀਂ। ਮੀਟਿੰਗ ਦੇ ਵਿੱਚ ਦੀਪ ਭਾਜੀ ਨਾਲ ਸੀਗੇ, ਬਾਹਰ ਆ ਕੇ ਗੱਡੀ ਵਿੱਚ ਬਹਿ ਕੇ ਕਹਿੰਦੇ, ਮੈਂ ਉਹਨੂੰ ਪੁੱਛਿਆ ਸਨੀ ਦਿਓਲ ਭਾਜੀ ਨੂੰ ਕਿ ਭਾਜੀ ਤੁਸੀਂ ਕੁਛ ਬੋਲੇ ਹੀ ਨਹੀਂ, ਉਹਨੂੰ ਭਈਆ ਕਹਿ ਕੇ ਗੱਲ ਕਰਦੇ, ਬੌਬੀ ਦਿਓਲ ਉਹਨੂੰ ਭਈਆ ਕਹਿੰਦਾ ਸੀਗਾ, ਤੇ ਬੌਬੀ ਦਿਓਲ ਨੂੰ ਪੰਜਾਬੀ ਨਹੀਂ ਆਉਂਦੀ, ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ, ਉਹਨੂੰ ਬਿਲਕੁਲ ਪੰਜਾਬੀ ਨਹੀਂ ਆਉਂਦੀ ਤੇ ਉਹ ਭਈਆ ਕਹਿ ਕੇ ਗੱਲ ਕਰਦਾ, ਤੇ ਉਸੇ ਚੱਕਰ ਚ ਦੀਪ ਭਾਜੀ ਵੀ ਸਨੀ ਦਿਓਲ ਨੂੰ ਭਈਆ ਕਹਿ ਗੱਲ ਕਰਦੇ, ਭਈਆ ਤੁਸੀਂ ਬੋਲੇ ਨੀ ਕੁਛ ਵੀ। ਤੇ ਸਨੀ ਦਿਓਲ ਕਹਿੰਦਾ ਕਿ ਆਪਾਂ ਕੀ ਕਰ ਸਕਦੇ, ਆਪਾਂ ਕੁਛ ਕਰ ਹੀ ਨਹੀਂ ਸਕਦੇ। ਤੇ ਉਦੋਂ ਉਹ ਵਾਲੀ ਗੱਲ ਪਹਿਲੀ ਵਾਰੀ ਸਨੀ ਦਿਓਲ ਨੂੰ ਇਹਨੇ ਬੋਲੀ ਸੀਗੀ ਕਿ ਬਾਈ ਇਹ ਤਾਂ ਸਾਡੇ ਹੋਣ ਦਾ ਮਸਲਾ ਹੈ, ਇਹ ਗੱਲ ਛੋਟੀ ਨਹੀਂ ਹੈਗੀ, ਇਹ ਤਾਂ ਸਾਡੀ ਹਸਤੀ ਮਿਟਾਉਣਾ ਚਾਹੁੰਦੇ ਆ। ਪਰ ਸਨੀ ਦਿਓਲ ਕਹਿੰਦਾ ਉਹਨੇ ਕੋਈ ਜਵਾਬ ਨਹੀਂ ਦਿੱਤਾ, ਕਹਿੰਦੇ ਮੈਂ ਉਦਣ ਉਸ ਤੋਂ ਟੁੱਟ ਗਿਆ ਸੀਗਾ, ਉਦਣ ਮੈਂ ਉਸ
ਪਾਰਟੀ ਹੈ ਇਹ ਇਹਦਾ ਮੈਂ ਨੰਗਾ ਚਿਹਰਾ ਵੇਖ ਲਿਆ ਸੀ ਤੇ ਜਦੋਂ ਕਹਿੰਦੇ ਲੇਕਿਨ ਮੈਂ ਕਰਾਂ ਕਿ ਮੇਰੇ ਅੰਦਰ ਤੁਹਾਨੂੰ ਇਹ ਚੀਜ਼ ਪਤਾ ਲੱਗ ਜਾਏ ਤੁਸੀਂ ਕੀ ਕਰੋਗੇ ਸੜਕ ਤੇ ਚੱਲਦੇ ਲੋਕਾਂ ਨੂੰ ਤੇ ਨਹੀਂ ਸਮਝਾਉਣ ਲੱਗ ਜਾਓਗੇ ਯਾਰ ਇਹ ਸਾਡੀ ਹੋਣ ਦਾ ਮਸਲਾ ਤੁਹਾਡੇ ਅੰਦਰ ਉਹ ਚੀਜ਼ ਹੈਗੀ ਤੁਸੀਂ ਵੇਖ ਲਿਆ ਲੇਕਿਨ ਤੁਸੀਂ ਬੋਲ ਨਹੀਂ ਸਕਦੇ ਫਿਰ ਲੋਕਡਾਊਨ ਦੇ ਅੰਦਰ ਜਦੋਂ 328 ਗੁਰੂ ਸਾਹਿਬ ਦੇ ਜਦੋਂ ਸਰੂਪ ਜਿਹੜੇ ਚੋਰੀ ਹੋਏ ਉਹ ਜਦੋਂ ਉਹਨਾਂ ਦੀ ਬੇਅਦਬੀ ਹੋਣੀ ਸ਼ੁਰੂ ਹੋਈ ਤੇ ਇਹਨੂੰ ਸਮਝਾਇਆ ਕਿ ਇਹਨੇ ਬੋਲਿਆ ਸੀਗਾ ਕਿ ਗੁਰੂ ਘਰਾਂ ਤੋਂ ਤੋੜਨਾ ਤੇ ਜਿਹੜੀ ਇਹ ਇਹਨਾਂ ਦਾ ਗ੍ਰੰਥ ਸਾਹਿਬ ਹੈ ਉਸਦੇ ਨਾਲ ਉਸਦੀ ਅਹਿਮੀਅਤ ਘੱਟ ਕਰਨੀ ਹੈ ਫਿਰ ਇਹਨੂੰ ਲੱਗ ਗਿਆ ਕਿ ਇਹ ਚੀਜ਼ ਉੱਥੋਂ ਜੁੜੀ ਹੋਈ ਹੈ ਤੇ ਇਹਨੇ ਬੋਲਣਾ ਸ਼ੁਰੂ ਕੀਤਾ ਜਦੋਂ ਬੋਲਣਾ ਸ਼ੁਰੂ ਕੀਤਾ ਕਰਦੇ ਕਰਦੇ ਫਿਰ ਕਿਸਾਨ ਮੋਰਚਾ ਸ਼ੁਰੂ ਹੋ ਗਿਆ ਕਿਸਾਨ ਮੋਰਚੇ ਚ ਹੁਣ ਜਿੰਨਾ ਕੁ ਖੁੱਲ ਕੇ ਉਹ ਬੋਲ ਸਕਦਾ ਸੀਗਾ ਉਹਨਾਂ ਖੁੱਲ ਕੇ ਉਹਨੇ ਬੋਲਿਆ ਕਿ ਇਹ ਸਾਡੀ ਹੋਣ ਦਾ ਮਸਲਾ ਇਹ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਮੇਰਾ ਬੋਲਣਾ ਮੈਂ ਇੱਦਾਂ ਬਾਹਰ ਦੁਨੀਆ ਦੇ ਇੱਦਾਂ ਟੂਰ ਤੇ ਨਿਕਲਿਆ ਹੋਇਆ ਸਭ ਜਗ੍ਹਾ ਤੇ ਇਹ ਵਾਲੀਆਂ ਗੱਲਾਂ ਕਰਦਾ ਪਿਆ ਮੈਨੂੰ ਪਤਾ ਨਹੀਂ ਹੈ ਕਿ ਇੰਡੀਆ ਏਅਰਪੋਰਟ ਜਾ ਕੇ ਮੇਰੇ ਨਾਲ ਕੀ ਹੋਣਾ ਬਟ ਇਹ ਦੱਸਣੀਆਂ ਜ਼ਰੂਰੀ ਨੇ ਨਹੀਂ ਤੇ ਇਹ ਰਹਿ ਜਾਣਗੀਆਂ ਇਹ ਇਹ ਸ਼ਾਇਦ ਮੇਰੇ ਨਾਲ ਹੀ ਚਲੀ ਜਾਣ ਤਾਂ ਕਰਕੇ ਮੈਂ ਦੱਸਦਾ ਪਿਆ ਇੱਦਾਂ ਦੀਆਂ ਬੜੀਆਂ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਹਮਣੇ ਆਉਣੀਆਂ ਜ਼ਰੂਰੀ ਹੈ ਜਿੱਦਾਂ ਇਹ ਪਤਾ ਲੱਗਦੀਆਂ ਤੇ ਸਾਨੂੰ ਪਤਾ ਲੱਗਦਾ ਕਿ ਦੀਪ ਸਿੱਧੂ ਜਿੱਥੇ ਅਸੀਂ ਅਗਰ ਉਸ ਨੂੰ 1 to 10 ਦੇ ਵਿੱਚ ਪੈਮਾਨੇ ਦੇ ਵਿੱਚ ਕਿਤੇ ਅਗਰ 5 ਰੱਖਿਆ ਤੇ 5 ਨਹੀਂ ਆ ਉਹ ਤਾਂ ਸ਼ਾਇਦ 9, 9.5-10 ਤੱਕ ਜਾਣੀ ਉਹਦੀ ਗੱਲ ਕਲਸੀ ਸਾਹਿਬ ਜਿਵੇਂ ਤੁਸੀਂ ਆਹ ਗੱਲ ਕੀਤੀ ਕਿ ਮੈਂ ਉੱਥੇ ਜਾ ਕੇ ਉਤਰਨਾ ਤੇ ਇਉਂ ਹੀ ਜਾਂ ਟਰਾਂਜੀਸ਼ਨ ਦੀਪ ਦੀ ਹੋਣ ਲੱਗੀ ਪਰਿਵਾਰ ਦੇ ਮਿੱਤਰਾਂ ਨੇ ਇੱਥੇ ਦੇ ਪ੍ਰਮੋਟਰਾਂ ਨੇ ਉਹਨੂੰ ਕਿਹਾ ਯਾਰ ਬਾਈ ਤੂੰ ਕੀ ਕਰਨ ਲੱਗ ਗਿਆ ਯਾਰ ਕਿੱਡੇ ਪ੍ਰੋਜੈਕਟ ਪਏ ਨੇ ਜ਼ੋਰਾ ਰੀਲੋਡਡ ਬਣਾਉਣੀ ਆ ਆਹ ਬਣਾਉਣੀ ਆ ਇਹ ਬਣਾਉਣੀ ਆ ਪੈਸਾ ਲੱਗਿਆ ਹੋਇਆ ਪਰਿਵਾਰ ਵੀ ਕਹਿਣ ਲੱਗ ਗਿਆ ਬਈ ਇਹ ਕੀ ਹੋ ਕੀ ਰਿਹਾ ਜਿਹੜਾ ਬੰਦਾ ਇੱਕ ਕਹਿੰਦਾ ਵੀ ਮੇਰੀਆਂ ਅੰਡਰ ਜਿਹੜੇ ਗਾਰਮੈਂਟਸ ਨੇ ਉਹ ਵੀ ਪ੍ਰੈਸ ਕਰਕੇ ਮੈਂ ਪਾਉਣੇ ਨੇ ਸ਼ਰਟ ਜਿਹੜੀ ਮੈਂ ਜਾਂਦੇ ਡਰਾਈਵ ਕਰਦੇ ਬਲ ਪੈ ਗਈ ਦੂਜੀ ਪਾ ਕੇ ਅੰਦਰ ਵੜਨਾ ਅਤੇ ਜੇ ਨੋਟ ਵੀ 5 ਰੁਪਏ ਦਾ ਫੜਨਾ ਹੈ ਤਾਂ ਉਹਨੂੰ ਵੀ ਹੱਥ ਨਹੀਂ ਲਾਉਣਾ ਜਾਂ ਕਲੀਨਿਕਸ ਨਾਲ ਫੜਨਾ ਹੈ ਜਦ ਫਿਰ ਦੇਖਿਆ ਕੁੜਤਾ ਪਜਾਮਾ ਪਾ ਕੇ ਉਹ ਲੋਕਾਂ ਦੇ ਵਿੱਚ ਟਰਾਲੀ 'ਚ ਬਹਿ ਗਿਆ ਕਿਤੇ ਕਿਤੇ ਬਹਿ ਗਿਆ ਉਹ ਤੁਸੀਂ ਤੁਹਾਡੇ ਸਾਹਮਣੇ ਮਾਡਲ ਹੈ ਅਤੇ ਇਹ ਗੱਲ ਦਾ ਮੈਂ ਬਿਲਕੁਲ ਧਾਰਨੀ ਹਾਂ ਅਤੇ ਲੋਕਾਂ 'ਚ ਕਹਿਣਾ ਵੀ ਜਿਹੜੀ ਨੱਥ ਹੈ ਉਹ ਖਸਮ ਦੇ ਹੱਥ ਹੈ ਬੰਦੇ ਦੇ ਬਸ ਕੁਛ ਨਹੀਂ ਬੰਦੇ ਤੋਂ ਉਹਨੇ ਕੀ ਕਰਾਉਣਾ ਬੰਦੇ ਨੇ ਕਿੱਧਰ ਨੂੰ ਜਾਣਾ ਕੋਈ ਵੀ ਨਹੀਂ ਚਾਹੁੰਦਾ ਚੰਗਾ ਮਾੜਾ ਜਿਹੜਾ ਜਿਹੜੇ ਹਿਸਾਬ ਨਾਲ ਹਰ ਇੱਕ ਦਾ ਆਪਣਾ ਅਕੀਦਾ ਵੀ ਕਿਹੜਾ ਮਾੜਾ ਕਿਹੜਾ ਚੰਗਾ ਪਰ ਬੰਦੇ ਦੇ ਹੱਥ ਨਹੀਂ ਹੈ ਕੁਛ ਇੱਕੋ ਹੀ ਹੱਥ ਹੈ ਅਰਦਾਸ ਕਰੇ ਸਾਹਿਬ ਦੇ ਵਿੱਚ ਸਾਹਿਬ ਕਿਰਪਾ ਰੱਖੀ ਰਹਿਮ ਰੱਖੀ ਮੇਰੇ 'ਤੇ ਆਪਣੇ ਭਾਣੇ 'ਚ ਰੱਖੀ ਇਹ ਦੋ ਚੀਜ਼ਾਂ ਸਭ ਤੋਂ ਵੱਡੀਆਂ ਤੁਸੀਂ ਹੁਣ ਜਿੱਧਰ ਨੂੰ ਤੁਰੇ ਹੋਏ ਹੋ ਤੁਹਾਡਾ ਮੈਂ ਟਵਿੱਟਰ ਵੇਖ ਰਿਹਾ ਸੀ ਜਿਹੜੀਆਂ ਤੁਸੀਂ ਗੱਲਾਂ ਕਲਸੀ ਜੀ ਕਰ ਰਹੇ ਹੋ ਉਹ ਗੱਲਾਂ ਰਾਸ ਨਹੀਂ ਆਉਣੀਆਂ ਪਰ ਫਿਰ ਵੀ ਤੁਸੀਂ ਕਰ ਰਹੇ ਹੋ ਮੈਂ ਇਹੀ ਗੱਲ ਨਾ ਮੈਂ ਕਹਿਣਾ ਚਾਹੁੰਦਾ ਸੀਗਾ ਕਿ 2016 'ਚ ਮੈਂ ਜੋ ਦੀਪ ਭਾਈ ਨੂੰ ਮਿਲਿਆ ਸੀਗਾ ਉਹ ਇੱਦਾਂ ਦੇ ਨਹੀਂ ਸੀ ਇਹ ਗੱਲਾਂ ਨਹੀਂ ਸੀਗੀਆਂ ਇਹ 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 ਟੈਨਸ਼ਨ ਨਹੀਂ ਸੀਗੀ ਉਦੋਂ ਟੈਨਸ਼ਨਾਂ ਹੋਰ ਸੀਗੀਆਂ ਉਦੋਂ ਗੱਲਾਂ ਹੋਰ ਸੀਗੀਆਂ ਉਦੋਂ ਫਿਲਮਾਂ ਦੀ ਕਹਾਣੀਆਂ ਸਟੋਰੀਆਂ ਇਹ ਸਭ ਚੱਲਦੀਆਂ ਸੀਗੀਆਂ ਜਦੋਂ ਇਹ ਸਨੀ ਦਿਓਲ ਵਾਲਾ ਐਪੀਸੋਡ ਹੋਇਆ ਉਸ ਤੋਂ ਬਾਅਦ ਉਸ ਨੂੰ ਜਿੱਦਾਂ ਕੋਈ ਹੋਰ ਹੀ ਕੋਈ ਰੂਹਾਨੀ ਤਾਕਤ ਹੀ ਚਲਾ ਰਹੀ ਸੀ ਇੱਕ ਦਿਨ ਕਿਤੇ ਇੰਟਰਵਿਊ ਸੀਗਾ ਬੜੇ ਵਧੀਆ ਵਧੀਆ ਜਿਹੇ ਲੌਜਿਕ ਦੇ ਨਾਲ ਮੈਂ ਕੈਮਰੇ ਦੇ ਪਿੱਛੇ ਸੀਗਾ ਤੇ ਮੈਂ ਜਦੋਂ ਗੱਡੀ 'ਚ ਬੈਠੇ ਮੈਂ ਕਿਹਾ ਭਾਜੀ ਤੁਸੀਂ ਆ ਇੰਨੇ ਖੂਬਸੂਰਤ ਜਿਹੇ ਲੌਜਿਕ ਲਿਆਉਂਦੇ ਕਿੱਥੋਂ ਇਹ ਕਿੱਥੋਂ ਦੀ ਤੁਸੀਂ ਲਿਆਉਂਦੇ ਸੀਗੇ ਤੇ ਇਹ ਐਸੇ ਬੰਦਾ ਸਾਹਮਣੇ ਤੁਸੀਂ ਲਾਜਵਾਬ ਵੀ ਕਰ ਦਿੱਤਾ ਤੇ ਅੱਗੋਂ ਕਹਿੰਦੇ ਬਾਈ ਮੈਨੂੰ ਨੀ ਪਤਾ ਮੈਂ ਗਿਣ ਮਿਣ ਕੇ ਨੀ ਬੈਠਾ ਸੀ ਇਹ ਤਾਂ ਉੱਤੋਂ ਅਕਾਲ ਪੁਰਖ ਹੀ ਚਲਾਈ ਜਾ ਰਿਹਾ ਮੈਨੂੰ ਉਹੀ ਬੁਲਵਾਈ ਜਾ ਰਿਹਾ ਮੈਂ ਨੀ ਕੁਛ ਮੈਨੂੰ ਨੀ ਪਤਾ ਕਿੱਦਾਂ ਚੱਲਿਆ ਔਰ ਇਹ ਗੱਲ ਸੱਚ ਹੈ ਮੈਂ ਛੋਟਾ ਹੁੰਦਾ ਸੀਗਾ ਤੇ ਮਾਂ ਘਰਦਿਆਂ ਦੇ ਮਾਂ ਪਿਓ ਨੇ ਪਾਠ ਸਿਖਾਇਆ ਸੀਗਾ ਤੇ ਮੈਂ ਸ਼ੁਰੂ ਚ ਬਚਪਨ ਚ ਕਰਿਆ ਕਰਦਾ ਸੀਗਾ ਬਚਪਨ ਚ ਮਤਲਬ ਜਵਾਨੀ ਟਾਈਮ ਵੀ ਕਰਿਆ ਕਰਦਾ ਸੀਗਾ ਫਿਰ ਜਦੋਂ ਦਿੱਲੀ ਬੰਬੇ ਜ਼ਿਆਦਾ ਹਾਵੀ ਹੋ ਗਿਆ ਤੇ ਉਹ ਪਾਠ ਛੁੱਟ ਗਿਆ ਗੁਰਦੁਆਰੇ ਵਿੱਚ ਵੀ 6 ਮਹੀਨੇ ਬਾਅਦ ਜਾਣਾ ਜਾਂ ਉਹ ਵੀ ਸ਼ਾਇਦ ਉਸ ਤੋਂ ਵੀ ਜ਼ਿਆਦਾ ਟਾਈਮ ਲੰਘ ਜਾਣਾ ਜਾਂਦੇ ਹੋਏ ਪਰ ਭਾਈ ਦੇ ਨਾਲ ਜਦੋਂ ਵਿਚਰਨਾ ਸ਼ੁਰੂ ਕੀਤਾ ਜਦੋਂ ਭਾਜੀ ਪਹਿਲਾਂ ਗੱਲਾਂ ਕਰਦੇ ਸੀਗੇ ਸ਼ਹੀਦਾਂ ਦਾ ਪਹਿਰਾ ਜਾਂ ਅਕਾਲ ਪੁਰਖ ਦੇ ਪਾਣੇ ਵਿੱਚ ਚੱਲਣਾ ਇਹ ਸਭ ਚੀਜ਼ਾਂ ਉਹ ਮੈਂ ਪ੍ਰਤੱਖ ਮਹਿਸੂਸ ਕੀਤੀਆਂ ਫਿਰ ਮੈਂ ਆਪ ਦੁਆਰਾ ਗੁਰਬਾਣੀ ਵੱਲ ਬਹੁਤ ਹੋਇਆ ਔਰ ਮੈਂ ਹੁਣ ਪਾਠ ਕਰਕੇ ਹੁਣੇ ਥੋੜੀ ਦੇਰ ਪਹਿਲਾਂ ਕਰਕੇ ਹੀ ਹਟਿਆ ਮੇਰੇ ਘਰ 'ਚ ਵੀ ਉਹ ਹੋ ਗਿਆ ਮੈਂ ਇੱਕ ਦਿਨ ਬੇਟੀ ਮੇਰੀ ਕੈਨੇਡਾ ਹੁੰਦੀ ਹੈ ਤੇ ਮੈਂ ਉਹਨੂੰ ਫੋਨ ਕੀਤਾ ਇੰਡੀਆ ਸੀਗਾ ਤੇ ਉਹਨੇ ਫੋਨ ਨਹੀਂ ਚੁੱਕਿਆ ਮੈਂ ਉਹਨੂੰ ਵਾਪਸ ਜਦੋਂ ਫੋਨ ਉਹਨੇ ਚੱਕਿਆ ਤੇ ਮੈਂ ਕਿਹਾ ਤੈਨੂੰ ਫੋਨ ਕਰਦੇ ਕੋਈ ਫੋਨ ਨਹੀਂ ਚੱਕਿਆ
ਕਹਿੰਦੀ ਪਾਪਾ ਮੈਂ ਫੋਨ ਪਾਠ ਕਰਦੀ ਸੀਗੀ ਤੇ ਮੈਂ ਤੂੰ ਕਦੋਂ ਸ਼ੁਰੂ ਕੀਤਾ ਪਾਠ ਕਹਿੰਦੀ ਮੈਨੂੰ ਤਾਂ ਕਾਫੀ ਟਾਈਮ ਹੋ ਗਿਆ ਤੇ ਮਤਲਬ ਜਦੋਂ ਅਸੀਂ ਕਰਨਾ ਸ਼ੁਰੂ ਕਰਦੇ ਹਾਂ ਤੇ ਉਹ ਪਤਾ ਵੀ ਨਹੀਂ ਚੱਲਦਾ ਘਰ ਵਿੱਚ ਵੀ ਉਹੋ ਜਿਹਾ ਮਾਹੌਲ ਹੋ ਗਿਆ ਹੁਣ ਮੇਰੇ ਸਾਰੇ ਬੱਚੇ ਪਾਠ ਵੀ ਕਰਦੇ ਤੇ ਘਰ ਚ ਸਾਰਾ ਸਾਰੇ ਕਮਰਿਆਂ ਵਿੱਚ ਹੀ ਪਾਠ ਚੱਲ ਰਿਹਾ ਹੁੰਦਾ ਸਵੇਰੇ ਮਤਲਬ ਉਹ ਹੋ ਗਿਆ ਤੇ ਇਹ ਜਦੋਂ ਮੈਂ ਸੁਣਿਆ ਕਰਦਾ ਸੀਗਾ ਕਿ ਖਾਲੜਾ ਸਾਹਿਬ ਨੇ KPS ਗਿੱਲ ਨੂੰ ਐਵੇਂ ਜਵਾਬ ਦਿੱਤਾ ਜਾਂ ਹਵਾਰਾ ਸਾਹਿਬ ਨੇ ਆਹ ਵਾਲੀ ਗੱਲ ਬੋਲੀ ਜਾਂ ਫਲਾਣੇ ਖਾੜਕੂ ਨੇ ਫਲਾਣੇ ਪੁਲਿਸ ਅਫਸਰ ਨੂੰ ਗੋਬਿੰਦ ਰਾਏ ਨੂੰ ਆਹ ਚੀਜ਼ ਬੋਲੀ ਤੇ ਮੈਂ ਸੋਚਿਆ ਕਰਦਾ ਸੀਗਾ ਕਿ ਨਹੀਂ ਯਾਰ ਏਡੇ ਵੱਡੇ ਖਤਰਨਾਕ ਬੁੱਚੜ ਕਿਸਮ ਦੇ ਇੰਸਪੈਕਟਰ ਦੇ ਸਾਹਮਣੇ ਜਾਂ ਡੀਜੀ ਦੇ ਸਾਹਮਣੇ ਇਹ ਬੋਲ ਨਹੀਂ ਸਕਦੇ ਇਹ ਤਾਂ ਲੋਕੀ ਗੱਲਾਂ ਬਣਾ ਦਿੰਦੇ ਹੋਣਗੇ ਪਰ ਹੁਣ ਮੈਂ ਕਹਿਣਾ ਕਿ ਨਹੀਂ ਉਹ ਗੱਲਾਂ ਸੱਚ ਹੈਗੀਆਂ ਮੈਂ ਆਪ ਵੇਖਿਆ ਸੋਰੀ ਮੈਂ ਆਪ ਵੇਖਿਆ ਦੀਪ ਭਾਜੀ ਨੂੰ ਗੱਲਾਂ ਬੋਲਦੇ ਹੋਏ ਆ ਪਤਾ ਹੁੰਦੇ ਹੋਏ ਕਿ ਇਹ ਰਸਤੇ ਤੇ ਇਹ ਹੋਣਾ ਪਰ ਪਿੱਛੇ ਮੁੜਦੇ ਨਹੀਂ ਵੇਖਿਆ ਮੈਂ ਬੜੀਆਂ ਸਾਰੀਆਂ ਗੱਲਾਂ ਹਜੇ ਔਨ ਕੈਮਰਾ ਬੋਲ ਵੀ ਨਹੀਂ ਸਕਦਾ ਜਿਹੜੀਆਂ ਮੈਂ ਪ੍ਰਤੱਖ ਵੇਖੀਆਂ ਜਿਹੜੀਆਂ ਉਹਨੇ ਬੋਲੀਆਂ ਇਹ ਤਾਂ ਤੁਸੀਂ ਟੀਵੀ ਤੇ ਵੀ ਵੇਖਿਆ ਉਹਨੂੰ ਬਰਖਾ ਰਾਏ ਦੇ ਨਾਲ ਉਹ ਕਿੱਦਾਂ ਬੋਲਿਆ ਜਦੋਂ ਦਿੱਲੀ ਪਹੁੰਚੇ ਸੀਗੇ ਤੇ ਉਹ ਜਿਹੜੀ ਗੱਲ ਬੜੀ ਵਾਇਰਲ ਹੋਈ ਸੀਗੀ ਕਿ ਇਹ ਇਨਕਲਾਬ ਹੈ ਜਨਾਬ ਇਟਸ ਅ ਰੈਵੋਲੂਸ਼ਨ ਉਸ ਪੁਲਿਸ ਵਾਲੇ ਨੂੰ ਬੋਲਣਾ ਜਿਹੜੇ ਇੱਥੇ ਖੱਡ ਖੋਦ ਕੇ ਬੈਠੇ ਹੋਏ ਸੀਗੇ ਖੱਡੇ ਖੋਦ ਖੋਦ ਕੇ ਬੈਠੇ ਸੀਗੇ ਤੇ ਉਹ ਵੀ ਹਲੇ ਬਹੁਤ ਛੋਟੀਆਂ ਜਿਹੜੀਆਂ ਗੱਲਾਂ ਮੈਂ ਦੇਖੀਆਂ ਕਿੱਥੇ ਬੋਲੀਆਂ ਕਿਹਨੂੰ ਬੋਲੀਆਂ ਕਿਸ ਤਰ੍ਹਾਂ ਬੋਲੀਆਂ ਉਸ ਬੰਦੇ ਨੇ ਉਹਦੀ ਦਲੇਰੀ ਜਿਹੜੀ ਸੀਗੀ ਉਸਨੂੰ ਸੈਲਿਊਟ ਆ ਉਹ ਬਹੁਤ ਜ਼ਿਆਦਾ ਦਲੇਰ ਸੀਗਾ ਤੇ ਮੈਂ ਉਹਨੂੰ ਦੇਖਣ ਤੋਂ ਬਾਅਦ ਮੈਨੂੰ ਮਹਿਸੂਸ ਹੋ ਗਿਆ ਮੈਨੂੰ ਯਕੀਨ ਹੋ ਗਿਆ ਕਿ ਉਹ ਜਿਹੜੀ ਖਾਲੜਾ ਸਾਹਿਬ ਨੇ ਗੱਲ ਬੋਲੀ ਸੀ ਉਹ ਹਵਾਰਾ ਸਾਹਿਬ ਨੇ ਗੱਲ ਬੋਲੀ ਸੀ ਜਾਂ ਜਿਸ ਨੇ ਵੀ ਜਿਸ ਨੂੰ ਬੋਲੀ ਸੀ ਕਿ ਉਹ ਸੱਚ ਸੀਗੀਆਂ ਗੱਲਾਂ ਤੇ ਇਹ ਰਸਤਾ ਜਿਹੜਾ ਨਾ ਪਤਾ ਹੁੰਦੇ ਹੋਏ ਵੀ ਜਿੱਦਾਂ ਮੈਨੂੰ ਵੀ ਹੁਣ ਮੈਂ ਜਿੱਥੇ ਵੀ ਜਾਣਾ ਵਾ ਤੇ ਮੈਨੂੰ ਇੱਕ ਤਾਂ ਇਹ ਹੁੰਦਾ ਕਿ ਯਾਰ ਮੈਨੂੰ ਸਰੂਪ ਜਾਣਾ ਫਟਾਫਟ ਜਲਦੀ ਨਾਲ ਨਾ ਮੈਨੂੰ ਉਹ ਅੰਦਰੋਂ ਦੀ ਉਹ ਹੁੰਦਾ ਪਿਆ ਦੂਜਾ ਮੈਨੂੰ ਇਹ ਪਤਾ ਹੈ ਕਿ ਇਹ ਚੀਜ਼ਾਂ ਪ੍ਰੋਬਲਮੈਟਿਕ ਹੋ ਸਕਦੀਆਂ ਇਹ ਬੋਲਣਾ ਪ੍ਰੋਬਲਮੈਟਿਕ ਹੋ ਸਕਦਾ ਪਰ ਮੈਂ ਆਪਣੇ ਆਪ ਨੂੰ ਰੋਕ ਹੀ ਨਹੀਂ ਪਾ ਰਿਹਾ ਤੇ ਕਲਸੀ ਸਾਹਿਬ ਇੱਕ ਨਵਾਂ ਦਰਵਾਜ਼ਾ ਇੱਕ ਬੰਦ ਹੋ ਕੇ ਜਿੱਥੇ ਤੁਸੀਂ ਮਸਕੁਲਰ ਬਾਡੀ ਵਿਲਨ ਅਤੇ ਹੀਰੋ ਦਾ ਰੋਲ ਅਤੇ ਜ਼ਿੰਦਗੀ ਦੀ ਮਿਹਨਤ ਬਹੁਤ ਇਹ ਜਿਹੜੀ ਟ੍ਰਾਂਜੀਸ਼ਨ ਦੇ ਵਿੱਚ ਦੀ ਤੁਸੀਂ ਲੰਘ ਰਹੇ ਹੋ ਜਿੱਧਰ ਨੂੰ ਤੁਸੀਂ ਆ ਰਹੇ ਹੋ ਜਿਹਨੂੰ ਗੁਰੂ ਨੇ ਆਪਣਾ ਰੂਪ ਦੱਸਿਆ ਜਿਹੜਾ ਬਿਲਕੁਲ ਪਿਓਰ ਹੈ ਖਾਲਸ ਹੈ ਤੁਸੀਂ ਉੱਧਰ ਨੂੰ ਤੁਰੇ ਹੋਏ ਹੋ ਅਤੇ ਇੱਕ ਜ਼ਿੰਦਗੀ ਦੇ ਪਾਸੇ ਦਾ ਸਾਰਾ ਕੁਛ ਕੱਤਿਆ ਹੋਇਆ ਜਿਹੜਾ ਉਹ ਬੰਦ ਹੋਣਾ ਤੇ ਇੱਕ ਨਵੀਂ ਇਹ ਸ਼ੁਰੂਆਤ ਹੋ ਰਹੀ ਹੈ ਇਸ ਨੂੰ ਇਸ ਤਰ੍ਹਾਂ ਵੇਖ ਰਹੇ ਹੋ ਤੁਸੀਂ ਮੈਂ ਆਪਣੇ ਦਿਲ ਦੀ ਕਹਾਂ ਤੇ ਮੈਂ ਫਿਲਮਾਂ ਅਜੇ ਵੀ ਕਰਨਾ ਚਾਹਨਾ ਮੇਰਾ ਇੱਕ ਡ੍ਰੀਮ ਪ੍ਰੋਜੈਕਟ ਸੀਗੇ ਦੋ ਸਾਡੇ ਦੀਪ ਭਾਈ ਦੇ ਨਾਲ ਹੀ ਸੀਗੇ ਇੱਕ ਤਾਂ ਹਿੰਦੀ ਵਿੱਚ ਸੀਗਾ ਉਸ ਦੇ ਵਿੱਚ ਉਹ ਜਿਹੜਾ ਮੁਜ਼ੱਫਰਨਗਰ ਹੈ ਉਸ ਇਲਾਕੇ ਦਾ ਸੀ ਉਹ ਤਾਂ ਖੈਰ ਹੁਣ ਹੋ ਹੀ ਨਹੀਂ ਸਕਦਾ ਕਿਉਂਕਿ ਉਹਦੇ ਵਿੱਚ ਇੱਕ ਭਾਜੀ ਇੱਕ ਆਚਾਰਿਆ ਜਿਹੜਾ ਹਿੰਦੂ ਆਚਾਰਿਆ ਹੁੰਦਾ ਉਸ ਦਾ ਰੋਲ ਕਰ ਰਹੇ ਸੀਗੇ ਧਰਮਵੀਰ ਉਹਦਾ ਨਾਮ ਹੁੰਦਾ ਤੇ ਮੇਰਾ ਨਾਮ ਕਾਣੀਆ ਗੁੱਜਰ ਸੀਗਾ ਉਸਦੇ ਵਿੱਚ ਬੰਦਾ ਅੱਖਾਂ ਪੂਰੀਆਂ ਉਹਦੀਆਂ ਲੇਕਿਨ ਉਹਦਾ ਨਾਮ ਕਾਣੀਆ ਗੁੱਜਰ ਸੀਗਾ ਉਹ ਸਾਡਾ ਡ੍ਰੀਮ ਪ੍ਰੋਜੈਕਟ ਸੀਗਾ ਭਾਜੀ ਉਸ ਤੇ ਬਹੁਤ ਜ਼ਿਆਦਾ ਅਸੀਂ ਉਸ ਤੇ ਕੰਮ ਵੀ ਕੀਤਾ ਪਰ ਉਹ ਤਾਂ ਹੁਣ ਹੋ ਹੀ ਨਹੀਂ ਸਕਦਾ ਕਿਉਂਕਿ ਜਿੱਦਾਂ ਜੋਰਾ ਨਹੀਂ ਹੋ ਸਕਦੀ ਉੱਦਾਂ ਉਹ ਵੀ ਧਰਮਵੀਰ ਗੁੱਜਰ ਵੀ ਨਹੀਂ ਦੂਸਰਾ ਕੋਈ ਬਣ ਸਕਦਾ ਅਸੀਂ ਇੰਨਾ ਜ਼ਿਆਦਾ ਇਮੈਜਿਨ ਉਸਨੂੰ ਕੀਤਾ ਹੋਇਆ ਤੇ ਹੁਣ ਉਹ ਤਾਂ ਬੰਦ ਕਰਤਾ ਜਿੱਦਾਂ ਜੋਰਾ ਦੂਸਰੀ ਨਹੀਂ ਹੋ ਸਕਦੀ ਕੋਈ ਦੂਸਰਾ ਬੰਦਾ ਜੋਰਾ ਨਹੀਂ ਬਣ ਸਕਦਾ ਉੱਦਾਂ ਹੀ ਧਰਮਵੀਰ ਗੁੱਜਰ ਵੀ ਨਹੀਂ ਬਣ ਸਕਦਾ ਤੇ ਇੱਕ ਹੋਰ ਪ੍ਰੋਜੈਕਟ ਸੀਗਾ ਜਿਹੜਾ ਮੈਂ ਕਰ ਰਿਹਾ ਸੀਗਾ ਔਰ ਦੀਪ ਆਪਣਾ ਗਿੱਲ ਸਾਹਿਬ ਉਸਨੂੰ ਡਾਇਰੈਕਟ ਕਰਨ ਵਾਲੇ ਸੀਗੇ ਉਹ ਵੀ ਉਹਦੇ ਵਿੱਚ ਭਾਜੀ ਖਾੜਕੂ ਦਾ ਰੋਲ ਕਰ ਰਹੇ ਸੀਗੇ ਸਪੈਸ਼ਲ ਅਪੀਅਰੈਂਸ ਚ ਸੀਗੇ ਤੇ ਉਹਦਾ ਨਾਮ ਸੀਗਾ ਮੈਨੇ ਬਿਗ ਟ੍ਰੀ ਫਾਲ ਜਿਹੜਾ ਉਹਨੇ ਬੋਲਿਆ ਸੀ ਰਾਜੀਵ ਗਾਂਧੀ ਨੇ ਬੜਾ ਪੇੜ ਗਿਰਤਾ ਉਸੇ ਨੂੰ ਆਪਾਂ ਇੰਗਲਿਸ਼ ਚ ਉਹਦਾ ਨਾਮ ਰੱਖਿਆ ਮੈਨੇ ਬਿਗ ਟ੍ਰੀ ਫਾਲ ਤੇ ਉਹਦੇ ਉੱਤੇ ਆਪਾਂ ਕੰਮ ਕਰ ਰਹੇ ਹਾਂ ਤੇ ਉਹ ਵੀ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਜਿਹੜਾ ਗਿੱਲ ਸਾਹਿਬ ਉਹਨੂੰ ਕਰਨ ਵਾਲੇ ਨੇ ਤੇ ਅਜੇ ਵੀ ਉਹ ਹੈਗਾ ਕਿ ਉਸਦੇ ਥਰੂ ਆਪਾਂ ਬੋਲੀਏ ਕਿਉਂਕਿ ਬਹੁਤ ਵੱਡਾ ਮਾਧਿਅਮ ਹੈ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਲੋਕਾਂ ਦੇ ਉੱਤੇ ਉਹ ਗੱਲ ਰੱਖਣ ਦਾ ਕਿ ਜਿੱਦਾਂ 84 ਇੱਕ ਫਿਲਮ ਆਈ ਸੀਗੀ ਉਹਨਾਂ ਨੇ ਉਸ ਸਿੱਖਾਂ ਦੇ ਇੰਨੇ ਵੱਡੇ ਟਾਈਟਲ ਨੂੰ 1984 ਨੂੰ ਬੇਕਾਰ ਕਰਕੇ ਰੱਖ ਦਿੱਤਾ ਉਸਨੂੰ ਸਿੱਖ ਸੰਘਰਸ਼ ਨੂੰ ਹੀ
एक विलन का रूप दे दिता, एक जो खाड़कू बनता उसका खाड़कू बनने की वजह ही गलत देती, फिर सॉरी उसनू पछतावा दिखाता कि देखो जो खड़ जो सिख संघर्ष जाते उन्होंने परिवार तबाह हो जाते, उन्होंने मावं गलिया च रुल जांदियां, इन्ने गलत मैसेज देने के बाद भी अफसोस की गल यह है कि फिल्म सुपरहिट भी होंगी है, पर उसने बहुत परिवार सिख संघर्ष तो तोड़े होने, सिख संघर्ष उन्हें बदनाम किया। उस जिदा यह फिल्म सी असं किसी माड़ा नहीं उच्च कहना सी, लेकिन असं बहुत सारे सवाल खड़े करने से कि सिख संघर्ष गलत सेगा, की खाड़कू गलत सेगे, क्यों लड़ रहे सेगे, की पंजाब ही कला लड़ रहा सी उस समय, उस समय पंजाब कला नहीं लड़ रहा सेगा, उस समय जम्मू कश्मीर भी लड़ रहा सेगा, उस समय तमिलनाडु भी लड़ रहा सेगा, तमिलनाडु अज भी लड़ता है, बंगाल अज भी लड़ता पाया, मिजोरम भी अज लड़ता पाया, अरुणाचल भी लड़ता पाया, लेकिन पंजाब बदनाम कर दिता जाता है हिंदू सिख की गल उधर बना के, ना तो संतान ने संत कभी हिंदुओं के खिलाफ से ना ही दीप भाजी कभी खिलाफ से, लेकिन नैशनल मीडिया उन्होंने उस तरह का विलन दिखा देता है कि भाई ये तो एंटी हिंदू है ने टाइप। ये नैरेटिव तोड़न वास्ते भी सानू फिल्मों की भी लोड़ पैनी है। वारिस पंजाब दे जिदे नाल तुसी हुण जुड़े हुए हो, अमृतपाल सिंह उहदे सेवादार ने दुबई दे विच्चों, उहनां दी भी ट्रांजिशन होई है, उहनां ने उहनां नूं फेसबुक चों लिखदे ने, लोक उहनां नूं पढ़दे ने, उहनां दा इक अलग राह है जिहदे ते उह सीधे तुरदे ने। वारिस पंजाब दे जिहड़ी इह जथेबंदी है जी, जिहदे नाल हुण तुसी काम कर रहे हो, इहदा कार्ज खेत्र की है, की करना है इस जथेबंदी ने? इह देखो वारिस ਉਹ ਹੁੰਦਾ ਜਿਸ ਨੂੰ ਜੋ ਜੋ ਆਪਣੀ ਜੋ ਆਪਣੇ ਵਿਰਸੇ ਦੇ ਵਾਰਿਸ ਹੁੰਦੇ ਨੇ, ਜੋ ਵਿਰਾਸਤ ਦੇ ਵਾਰਿਸ ਹੁੰਦੇ ਆ। ਤੇ ਇਹ ਇਦਾਂ ਹੀ ਹੈ ਕਿ ਜਿੱਦਾਂ ਮੰਨ ਲਓ ਤੁਹਾਡੀ ਤੁਹਾਡੇ ਪੜਦਾਦੇ ਦੇ ਦਾਦੀ ਦੀ ਪੜਦਾਦੇ ਦੇ ਦਾਦੀ ਦੇ ਕਿਸੇ ਕੋਈ ਹਵੇਲੀ ਹੈ ਜਿੱਥੇ ਕਿਸੇ ਹੋਰ ਨੇ ਕਬਜ਼ਾ ਕੀਤਾ ਹੋਇਆ, ਲੇਕਿਨ ਤੁਹਾਨੂੰ ਉਹਦੇ ਬਾਰੇ ਪਤਾ ਹੀ ਨਹੀਂ ਹੈ, ਤੇ ਮੈਂ ਆ ਕੇ ਤੁਹਾਨੂੰ ਇਹ ਦੱਸਾਂ ਕਿ ਬਈ ਉਹ ਤੁਹਾਡੀ ਇੱਕ ਹਵੇਲੀ ਹੈ ਜਿਹੜੀ ਤੁਹਾਡੇ ਹੈ, ਤੁਸੀਂ ਉਸਦੇ ਵਾਰਿਸ ਹੋ, ਉਹ ਤੁਹਾਡੀ ਹੈ, ਔਰ ਉਸ ਹਵੇਲੀ ਦੀ ਮੈਂ ਤੁਹਾਨੂੰ ਅਗਰ ਵੈਲਿਊ ਸਮਝਾ ਦਵਾਂ, ਫਿਰ ਤੁਸੀਂ ਉਸਦੇ ਵਾਰਿਸ ਬਣ ਜਾਂਦੇ ਹੋ, ਫਿਰ ਤੁਸੀਂ ਉਸਦੀ ਉਸਦੇ ਉੱਤੇ ਆਪਣਾ ਹੱਕ ਕਲੇਮ ਕਰਨਾ ਸ਼ੁਰੂ ਕਰੋਗੇ। ਤੇ ਜੇ ਤੁਹਾਨੂੰ ਪਤਾ ਹੀ ਨਹੀਂ ਹੈ ਤੇ ਤੁਸੀਂ ਉਹ ਤਾਂ ਭੁੱਲੇ ਹੀ ਬੈਠੇ ਹੋ ਨਾ, ਹੁਣ ਸਮਝ ਲਓ ਹੈਗੀ ਹੈ ਨਹੀਂ ਹੈਗੀ ਇੱਕ ਹੀ ਬਰਾਬਰ ਹੈ ਨਾ, ਫਿਰ ਤਾਂ ਉਹੀ ਸਾਡੇ ਪੰਜਾਬ ਦੀ ਹਾਲਤ ਹੋਈ ਹੋਈ ਹੈ ਕਿ ਅਸੀਂ ਪਹਿਲੀ ਚੀਜ਼ ਤਾਂ ਮੈਂ ਰਣਜੀਤ ਬਾਵੇ ਭਾਈ ਦਾ ਗਾਣਾ ਸੁਣਦਾ ਸੀਗਾ ਤਿੰਨ ਚਾਰ ਦਿਨ ਪਹਿਲਾਂ, ਉਹ ਚ ਉਹ ਕਹਿ ਰਹੇ ਸੀਗੇ ਕਿ ਗੁਰੂਆਂ ਦੇ ਨਾਮ ਤੇ ਸਾਡੇ ਬੱਚਿਆਂ ਨੂੰ ਕੀ ਯਾਦ ਹੋਣੇ ਸੀਗੇ, ਦਾਦੇ ਦਾ ਨਾਮ ਯਾਦ ਨਹੀਂ ਹੈਗਾ। ਔਰ ਇਹ ਸੱਚ ਹੈ, ਬਹੁਤ ਸਾਰੇ ਇਹ ਮਤਲਬ ਉਹਨਾਂ ਨੇ ਜ਼ਿਆਦਾ ਐਕਸਟ੍ਰੀਮ ਚ ਲੈ ਲਿਆ, ਲੇਕਿਨ ਐਸੇ ਵੀ ਹੋਣੇ ਜਿਹਨਾਂ ਨੂੰ ਦਾਦੇ ਦਾ ਨਾਮ ਨਹੀਂ ਪਤਾ ਹੋਣਾ, ਤੇ ਉਹ ਜਿਹੜੇ ਸਾਡੇ ਜਿੱਦਾਂ ਅਗਰ ਦੀਪ ਭਾਜੀ ਦੀ ਖਾਸੀਅਤ ਕੀ ਹੈ ਕਿ ਉਹ ਜਿੰਨੇ ਵੀ ਉਹਨਾਂ ਦੀ ਸਪੀਚਾਂ ਨੇ, ਜਿੰਨੇ ਵੀ ਉਹਨਾਂ ਦੇ ਇੰਟਰਵਿਊਸ ਨੇ, ਉਹਨਾਂ ਦਾ ਰੈਫਰੈਂਸ ਹਮੇਸ਼ਾ ਸਿੱਖ ਇਤਿਹਾਸ ਤੋਂ ਹੈਗਾ। ਇਸਦਾ ਮਤਲਬ ਹੈ ਕਿ ਉਸਨੂੰ ਸਿੱਖ ਇਤਿਹਾਸ ਦੀ ਚੰਗੀ ਸਮਝ ਸੀਗੀ, ਉਸਨੂੰ ਪਤਾ ਸੀਗਾ, ਉਸਨੇ ਪੜ੍ਹਿਆ ਹੋਇਆ, ਤੇ ਅਗਰ ਉਹਨੇ ਪੜ੍ਹਿਆ ਹੋਇਆ ਤਾਂ ਹੀ ਉਸਦੇ ਨੇੜੇ ਹੈ, ਤਾਂ ਹੀ ਉਹ ਇੱਕ ਕਿਸਮ ਦਾ ਵਾਰਿਸ ਪੰਜਾਬ ਦਾ ਹੈ। ਤੇ ਅਸੀਂ ਜਿਹੜੇ ਸਾਡੀ ਇਹ ਲੋਕ ਨੇ ਸਾਡੇ ਜਿਹੜੇ ਭੁੱਲ ਗਏ ਹੋਏ ਨੇ ਕਿ ਉਹਨਾਂ ਦੀ ਹਵੇਲੀਆਂ ਹੈਗੀਆਂ ਜਿੱਥੇ ਕਿਸੇ ਹੋਰ ਨੇ ਕਬਜ਼ਾ ਕੀਤਾ ਹੋਇਆ, ਤੇ ਉਸ ਹਵੇਲੀ ਦੀ ਬਾਰੇ ਉਹਨਾਂ ਨੂੰ ਦੱਸਣਾ, ਤੇ ਉਸ ਹਵੇਲੀ ਦੇ ਬਾਰੇ ਉਹਨਾਂ ਨੂੰ ਉਸ ਹਵੇਲੀ ਦੀ ਵੈਲਿਊਏਸ਼ਨ ਦੱਸਣਾ ਕਿ ਉਹ ਕਿੰਨੀ ਇੰਪੋਰਟੈਂਟ ਹੈ। ਉਸ ਤਰ੍ਹਾਂ ਨਾਲ ਅਸੀਂ ਉਹਨਾਂ ਨੂੰ ਵਾਰਿਸ ਪੰਜਾਬ ਦੇ ਬਣਾਉਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਇਤਿਹਾਸ ਨਾਲ ਜੋੜੀਏ, ਪੰਥ ਦੇ ਸਿੱਖ ਇਤਿਹਾਸ ਦੇ ਨਾਲ ਜੋੜੀਏ, ਸਿੱਖ ਧਰਮ ਦੇ ਨਾਲ ਜੋੜੀਏ, ਆਪਾਂ ਗੁਰੂ ਮਹਾਰਾਜ ਦੇ ਨਾਲ ਉਹਨਾਂ ਨੂੰ ਜੋੜੀਏ। ਉਸ ਦੇ ਲਈ ਅਸੀਂ ਆਪਣੀਆਂ ਸੱਥਾਂ ਕਰਨੀ ਚਾਹੁੰਦੇ ਹਾਂ ਜੋ ਵੀਕਲੀ ਹੋਣ, ਜਿਸ ਦੇ ਵਿੱਚ ਲੋਕ ਜੁੜਨ ਸਾਡੇ ਨਾਲ, ਜਿੱਥੇ ਅਸੀਂ ਪੰਜਾਬ ਦੀ ਗੱਲ ਕਰੀਏ, ਪੰਥ ਦੀ ਗੱਲ ਕਰੀਏ, ਇਤਿਹਾਸ ਦੀ ਗੱਲ ਕਰੀਏ, ਸਾਡੀਆਂ ਅੱਜ ਦੀਆਂ ਪ੍ਰੋਬਲਮਸ ਦੇ ਬਾਰੇ ਗੱਲ ਕਰੀਏ। ਅਸੀਂ ਜਿਹੜੇ ਲੋਕੀ ਸਾਡੇ ਨਾਲ ਜੁੜਦੇ ਆ ਉਹਨਾਂ ਨੂੰ ਛੋਟੇ ਲੈਵਲ ਤੇ ਹੀ ਸਹੀ, ਉਹਨਾਂ ਨੂੰ ਅਸੀਂ ਲੀਡਰਸ਼ਿਪ ਉਹਨਾਂ ਦਾ ਡਿਵੈਲਪ ਕਰੀਏ, ਉਹਨਾਂ ਨੂੰ ਬੋਲਣਾ ਸਿਖਾਈਏ। ਅਸੀਂ ਚਾਹੁੰਦੇ ਤੇ ਹਾਂ ਕਿ ਕੱਲ ਨੂੰ ਇਹ ਸਭ ਜਗ੍ਹਾ ਤੇ ਬੋਲਣ, ਇਹ ਪੁਲਿਸ ਸਾਹਮਣੇ ਬੋਲਣ, ਇਹ ਸਰਕਾਰ ਸਾਹਮਣੇ ਬੋਲਣ, ਉਹ ਜਦੋਂ ਬੋਲਣ ਦੀ ਉਹਨਾਂ ਨੂੰ ਆਦਤ ਪਵਾਈਏ, ਉਹਨਾਂ ਨੂੰ ਲੀਡਰਸ਼ਿਪ ਉਹਨਾਂ ਦੀ ਡਿਵੈਲਪ ਕਰਾਈਏ। ਉਸਦੇ ਲਈ ਅਸੀਂ ਵਰਲਡ ਵਾਈਡ ਮੈਂ ਸਾਰੀ ਜਗ੍ਹਾ ਤੇ ਇਕਾਈਆਂ ਬਣਾਉਂਦਾ ਪਿਆ ਵਾ, ਜਿੱਦਾਂ 5 ਮੈਂਬਰੀ ਕਮੇਟੀ ਜੋ ਖਾਲਸਾਈ ਰਿਵਾਇਤ ਹੁੰਦੀ ਹੈ, ਉਸਦੇ ਹਿਸਾਬ ਨਾਲ ਅਸੀਂ 5-5 ਮੈਂਬਰੀ ਕਮੇਟੀਆਂ ਬਣਾ ਬਣਾ ਕੇ ਉਹ ਸੱਥਾਂ ਸ਼ੁਰੂ ਕਰਨਾ ਚਾਹੁੰਦੇ ਹਾਂ।
ਆਪਾਂ ਟੋਰੋਂਟੋ ਵਿੱਚ ਇਹ ਸ਼ੁਰੂ ਕੀਤੀਆਂ, ਅਸੀਂ ਲੰਡਨ ਇਹ ਸ਼ੁਰੂ ਕੀਤੀਆਂ, ਇੰਗਲੈਂਡ ਦੇ ਵਿੱਚ, ਫਿਰ ਅਸੀਂ ਨਿਊਜ਼ੀਲੈਂਡ ਆਲਰੇਡੀ ਸ਼ੁਰੂ ਕਰ ਚੁੱਕੇ ਹਾਂ, ਇੰਡੀਆ ਦੇ ਵਿੱਚ ਆਪਾਂ ਸ਼ੁਰੂ ਕਰ ਚੁੱਕੇ ਹਾਂ। ਅਸੀਂ ਕਿਸੇ ਵੀ ਤਰ੍ਹਾਂ ਨਾਲ ਬਹੁਤ ਸਾਰੇ ਲੋਕੀ ਬੋਲਦੇ ਰਹੇ ਤੁਸੀਂ ਕੁਛ ਕਰ ਹੀ ਨਹੀਂ ਰਹੇ, ਤੁਸੀਂ ਕੁਛ ਕਰ ਹੀ ਨਹੀਂ ਰਹੇ, ਇਹ ਜਲਦੀ ਚ ਨਹੀਂ ਹੈਗੇ ਕਿ ਫਟਾਫਟ ਅਸੀਂ ਅਨਾਊਂਸ ਕਰ ਦਈਏ ਤੇ ਆਹ ਕਰ ਰਹੇ ਹਾਂ ਉਹ ਕਰ ਰਹੇ ਹਾਂ, ਕੋਈ ਕੋਈ ਜਲਦੀ ਨਹੀਂ ਹੈਗੀ। ਆਪਾਂ ਕੁਛ ਕੰਮ ਕਰ ਰਹੇ ਹਾਂ, ਕੰਮ ਵੱਲ ਧਿਆਨ ਹੈ ਤੇ ਉਸ ਦੇ ਵਿੱਚ ਅਸੀਂ ਲੱਗੇ ਹੋਏ ਹਾਂ। ਇਹ ਸਾਡੀ ਜਥੇਬੰਦੀ ਜਿਹੜੀ ਹੈਗੀ ਇਹ ਕਰਨਾ ਚਾਹੁੰਦੀ ਹੈ ਕਿ ਅਸੀਂ ਵਾਰਸਾਂ ਨੂੰ ਜਿਹੜੇ ਪੰਜਾਬ ਦੇ ਹੈਗੇ ਜੋ ਸਿੱਖ ਸਾਡੇ ਕਮਿਊਨਿਟੀ ਹੈਗੀ ਉਹਨਾਂ ਨੂੰ ਅਸੀਂ ਵਾਰਿਸ ਪੰਜਾਬ ਦੇ ਬਣਾਈਏ। ਜਦ ਵਾਰਸਾਂ ਨੂੰ ਪਤਾ ਲੱਗਦਾ ਵੀ ਫਲਾਣੀ ਹਵੇਲੀ ਸਾਡੀ ਹੈ ਤੇ ਉਹਦੇ ਵਿੱਚ ਕੋਈ ਡੰਗਰ ਬੰਨੀ ਬੈਠਾ, ਉਹ ਛੱਡਣੀ ਛਡਾਉਣੀ ਬਹੁਤ ਔਖੀ ਹੈ, ਫਿਰ ਉੱਥੇ ਜਿਹੜੀ ਕਬਜ਼ਾ ਕਿਸੇ ਦਾ ਪੱਟਣਾ ਬਹੁਤ ਕਲਸੀ ਸਾਹਿਬ ਔਖਾ ਹੈ, ਵਿਖਮ ਪੈਂਡਾ ਇਹ, ਇਹਦੇ ਲਈ ਤਿਆਰ ਹੋ ਤੁਸੀਂ? ਨਹੀਂ, ਇਸ ਚੀਜ਼ ਦੇ ਉੱਤੇ ਦੇਖੋ ਇੱਕ ਚੀਜ਼ ਨਾ ਇਹ ਹੈ ਕਿ ਅੱਜ ਇਹ ਬਿਲਕੁਲ ਸਹੀ ਗੱਲ ਹੈ ਕਿ ਉੱਥੇ ਜਿਹੜੇ ਜਿਹਨਾਂ ਦੇ ਕਬਜ਼ਾ ਹੋਇਆ ਹੋਇਆ ਉਹਨਾਂ ਕੋਲ ਹਥਿਆਰ ਵੀ ਨੇ, ਉਹਨਾਂ ਕੋਲ ਮਾਰੂ ਹਥਿਆਰ ਨੇ ਤੇ ਅਸੀਂ ਇੱਕ ਕਿਸਮ ਦੇ ਨਿਹੱਥੇ ਲੜਨਾ। ਪਰ ਸਿਚੁਏਸ਼ਨ ਨਾ ਦੇਖੋ ਜੀਓ ਪੋਲੀਟਿਕਸ ਇਸ ਤਰ੍ਹਾਂ ਕਦੀ ਕਰਵਟ ਲਏਗੀ ਕਿ ਇਹ ਹਾਲਾਤ ਸਾਨੂੰ ਆਪਣੇ ਆਪ ਹੀ ਸਾਡੇ ਸਾਹਮਣੇ ਆ ਜਾਣਗੇ ਕਿ ਐਲੋ ਤੁਸੀਂ ਕਰੋ ਇਹ ਸਭ। ਪਾਕਿਸਤਾਨ ਦੇ ਵੀ ਤਿੰਨ ਹਿੱਸੇ ਹੋਣੇ ਆ, ਇਹ ਦੁਨੀਆ ਜਦੋਂ ਜੋ ਮਰਜ਼ੀ ਹੋ ਜਾਏ ਇਹ ਹੋਣੇ ਹੀ ਹੋਣੇ ਨੇ। ਹਿੰਦੁਸਤਾਨ ਦੇ ਵੀ ਕਈ ਟੁਕੜੇ ਹੋਣੇ ਆ, ਇਹ ਵੀ ਜੋ ਮਰਜ਼ੀ ਕੋਈ ਕਰ ਲਵੇ ਇਹ ਹੋਣੇ ਹੀ ਹੋਣੇ, ਤੇ ਸਾਨੂੰ ਉਹਦੇ ਲਈ ਤਿਆਰ ਰਹਿਣਾ ਚਾਹੀਦਾ। ਜਦੋਂ ਅਸੀਂ ਤਿਆਰ ਹੋਵਾਂਗੇ ਤੇ ਗੱਲ ਵੱਖਰੀ ਹੋਏਗੀ, ਜੇ ਅਸੀਂ ਤਿਆਰ ਹੀ ਨਹੀਂ ਹੋਵਾਂਗੇ ਤੇ ਫਿਰ ਇਹ ਸਾਨੂੰ ਇਹ ਮਿਲ ਵੀ ਗਿਆ ਮੌਕਾ। ਜਿੱਦਾਂ ਹੁਣ ਯੂਕਰੇਨ ਦੇ ਵਿੱਚ ਜੋ ਜੰਗ ਲੱਗੀ, ਇਹ ਜੰਗ ਕਿੱਧਰ ਨੂੰ ਕਰਵਟ ਲੈ ਸਕਦੀ ਸੀਗੀ? ਕੁਛ ਨਹੀਂ ਕੋਈ ਕਹਿ ਸਕਦਾ। ਕੌਣ ਕੌਣ ਇਨਵੋਲਵ ਹੋ ਜਾਂਦਾ, ਕਿੱਦਾਂ ਕਿੱਦਾਂ ਇਨਵੋਲਵ ਹੋ ਜਾਂਦਾ, ਕਿਹੜਾ ਕੰਟਰੀ ਕਿਹੜੀ ਕਿਹਦਾ ਸਾਥ ਦੇ ਰਿਹਾ ਹੁੰਦਾ, ਉਹ ਵਰਲਡ ਵਾਰ 2 ਦੀ ਤਰ੍ਹਾਂ ਸਿਚੁਏਸ਼ਨ ਕਿੱਧਰ ਨੂੰ ਇਕਾਈਆਂ ਸਿਚੁਏਸ਼ਨ ਜਿਹੜੀਆਂ ਬਦਲ ਜਾਂਦੀਆਂ, ਕੁਛ ਨਹੀਂ ਕਹਿ ਸਕਦੇ ਕਿ ਚਾਈਨਾ ਔਰ ਇੰਡੀਆ ਦਾ ਕੀ ਹੁੰਦਾ, ਪਾਕਿਸਤਾਨ ਵਿੱਚ ਕੀ ਕਰ ਰਿਹਾ ਹੁੰਦਾ, ਅਫਗਾਨਿਸਤਾਨ ਕੀ ਕਰ ਰਿਹਾ ਹੁੰਦਾ। ਉਹ ਆਪਣੇ ਆਪ ਹੀ ਚੀਜ਼ਾਂ ਐਸੀਆਂ ਹੋਣਗੀਆਂ ਕਿ ਸਾਨੂੰ ਆਪਣੇ ਆਪ ਹੀ ਮੌਕਾ ਮਿਲ ਜਾਏਗਾ ਕਿ ਇਹ ਬਣਾਓ ਖਾਲਿਸਤਾਨ। ਇਹ ਮੈਨੂੰ ਇਹ ਲੱਗਦਾ ਕਿ ਹਾਂ ਉਸ ਉਹ ਕਦੋਂ ਆਏਗਾ ਇਹ ਕੋਈ ਨੀ ਕੋਈ ਕਹਿ ਸਕਦਾ। ਇਹ ਲੜਕੇ ਜਿਹੜਾ ਹੈਗਾ ਉਸ ਤੋਂ ਜ਼ਿਆਦਾ ਇੰਪੋਰਟੈਂਟ ਹੈ ਸਾਨੂੰ ਇਹ ਸਕਸ਼ਮ ਹੋਣਾ ਇਸ ਚੀਜ਼ ਦੇ ਲਈ ਕਿ ਅਸੀਂ ਇੱਕ ਕੰਟਰੀ ਚਲਾ ਸਕਦੇ ਹਾਂ, ਉਸ ਦੇ ਲਈ ਅਸੀਂ ਜ਼ਿਆਦਾ ਕੰਮ ਕਰੀਏ। ਤੇ ਇਹ ਮੈਨੂੰ ਲੱਗਦਾ ਕਿ ਗੁਰੂ ਮਹਾਰਾਜ ਜੀ ਉਹਨਾਂ ਦੇ ਵੱਸ ਹੈ ਕਿ ਉਹ ਇੱਕ ਦਿਨ ਆਪਣੇ ਆਪ ਹੀ ਇਹ ਹੋਏਗਾ ਜ਼ਰੂਰ। ਇਹ ਮੈਂ 100% ਇਸ ਦੇ ਉੱਤੇ ਸ਼ੋਰ ਹਾਂ ਕਿ ਹੋਣਾ ਜ਼ਰੂਰ ਹੈ। ਪਾਕਿਸਤਾਨ ਦਾ ਬਲੂਚਿਸਤਾਨ ਵੀ ਬਣੇਗਾ ਹੀ, ਕਸ਼ਮੀਰ ਵੀ ਆਜ਼ਾਦ ਹੋਏਗਾ ਹੀ, ਇਹ ਵੀ ਹੋਏਗਾ, ਹੋਰ ਵੀ ਮਿਜ਼ੋਰਮ ਦਾ ਪੰਗਾ ਚੱਲਦਾ, ਤਮਿਲਨਾਡੂ ਚੱਲਦਾ, ਇਹ ਸਾਰੇ ਹੀ ਹੋਣੇ। ਇਹ ਕਦੀ ਰੁਕ ਨਹੀਂ ਸਕਦੇ। ਕੋਈ ਐਸੀ ਕਿਸੇ ਕੰਟਰੀ ਦਾ ਕੋਈ ਜਿਹੜਾ ਸੰਘਰਸ਼ ਹੈਗਾ ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਰੁਕਿਆ ਹੋਵੇ, ਉਹ ਅਲਟੀਮੇਟਲੀ ਪੂਰਾ ਹੋ ਹੀ ਜਾਂਦਾ ਹੁੰਦਾ। ਬਹੁਤ ਵੱਡੇ ਤੁਹਾਡੀਆਂ ਸਟੇਟਮੈਂਟਸ ਨੇ। ਵਰਲਡ ਪਾਵਰ ਦੇ ਵਿੱਚ ਅਹਿਮ ਦੇਸ਼ਾਂ ਦਾ ਇਸ ਤਰ੍ਹਾਂ ਟੁੱਟਣਾ ਜਿਹੜਾ ਹੈ ਸੁਭਾਵਿਕ ਤਾਂ ਲੱਗਦਾ ਨਹੀਂ, ਪਰ ਤੁਹਾਡੇ ਆਪਣੇ ਵਿਚਾਰ ਨੇ। ਜੀ ਜੀ ਜੀ, ਨਹੀਂ ਇਹ ਹੋਏਗਾ ਹੀ, ਦੇਖ ਲਿਓ ਇਹ ਹੋਏਗਾ ਹੀ। ਬਲੂਚਿਸਤਾਨ ਸ਼ਾਂਤ ਨਹੀਂ ਹੋ ਸਕਦਾ ਤਾਂ ਤੱਕ। ਪੰਜਾਬ ਦੇ ਜਿਹੜਾ ਵਿੱਚ ਸੁਪਨਾ ਹੈ, ਪੰਜਾਬ ਨੇ ਰਾਜ ਦੇਖਿਆ ਹੋਇਆ, ਦੁਨੀਆਂ ਨੂੰ ਰਾਜ ਕਰਕੇ ਵਿਖਾਇਆ ਹੋਇਆ, ਦੁਨੀਆਂ ਦਾ ਬੈਸਟ ਰਾਜ ਕਾਇਮ ਕੀਤਾ ਹੋਇਆ, ਉਹ ਕਦੀ ਉਹ ਮਰ ਨਹੀਂ ਸਕਦਾ, ਉਹ ਸੁਪਨਾ ਉਹ ਨਹੀਂ ਹੋ ਸਕਦਾ। ਉੱਦਾਂ ਹੀ ਉਹ ਕਸ਼ਮੀਰ ਵਾਲਾ ਜਿਹੜਾ ਕਸ਼ਮੀਰੀਆਂ ਦੇ ਦਿਲ ਚ ਹੈਗਾ ਉਹ ਵੀ ਮਰ ਨਹੀਂ ਸਕਦਾ, ਉਹਨੂੰ ਮਾਰਿਆ ਨਹੀਂ ਜਾ ਸਕਦਾ। ਉਹ ਟਾਈਮ ਰਹਿ ਕੇ ਉੱਠੇਗਾ। ਥੋੜੇ ਟਾਈਮ ਪਹਿਲਾਂ ਤੱਕ, ਅਗਰ ਆਪਾਂ ਕੁਛ ਮਹੀਨੇ ਪਹਿਲਾਂ ਤੱਕ ਗੱਲ ਕਰੀਏ ਤਾਂ ਇਹ ਵੀ ਇੱਕ ਕਿਸਮ ਦਾ ਸੁੱਤਾ ਹੀ ਪਿਆ ਸੀ ਮੁੱਦਾ। ਜਦੋਂ ਜਦ ਤੱਕ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਕੋਲ ਦੀਪਾ ਜੀ ਨਹੀਂ ਗਏ ਸੀਗੇ ਤਾਂ ਇਹ ਮੁੱਦਾ ਸੁੱਤਾ ਹੀ ਹੋਇਆ ਸੀਗਾ, ਲੇਕਿਨ ਅੱਜ ਪੰਜਾਬ ਚ ਸ਼ਿਖਰ ਤੇ ਆਇਆ ਹੋਇਆ ਤੇ ਇਹ ਆਏਗਾ ਮੁੱਦਾ ਉੱਪਰ। ਅਖੀਰ ਦੇ ਵਿੱਚ ਆਪਣਾ ਕੋਈ ਕੰਟੈਕਟ ਤੇ ਆਉਣ ਵਾਲੇ ਸਮਾਗਮ ਨੇ ਜਿਹੜੇ, ਜਿੱਥੇ ਤੁਸੀਂ ਲੋਕਾਂ ਨੂੰ ਸੱਦਣਾ ਚਾਹੋ ਉਸ ਦੇ ਬਾਰੇ ਦੱਸ ਸਕਦੇ ਹੋ? ਜੀ, 24 ਤਰੀਕ ਨੂੰ ਐਡਮਿੰਟਨ ਦੇ ਵਿੱਚ ਇੱਕ ਹੈਗਾ, ਮੈਂ ਇੱਥੇ ਤਾਂ ਮੈਂ ਕੱਲ ਚੱਲ ਜਾਣਾ ਇੱਥੋਂ ਦੀ ਤੇ ਇੱਥੇ ਤੇ ਮੈਂ ਭਿੰਦਾ ਭਾਜੀ ਦੇ, ਭੁਪਿੰਦਰ ਸਿੰਘ ਜੀ, ਬੁੱਧ ਸਿੰਘ ਵਾਲਾ ਨੇ ਭਾਜੀ, ਉਹਨਾਂ ਦੇ ਵਿਆਹ ਤੇ ਆਇਆ ਸੀਗਾ, ਕਿਉਂਕਿ ਉਹ ਜਿਹੜੇ ਗੁਰਜਨ ਸਿੰਘ ਬੁੱਧ ਸਿੰਘ ਵਾਲਾ ਜੀ ਦੇ ਭਤੀਜੇ ਨੇ ਤੇ ਗੁਰਜਨ ਸਿੰਘ ਬੁੱਧ ਸਿੰਘ ਵਾਲੇ ਭਾਜੀ ਜਿਹੜੇ ਸੀਗੇ ਉਹ ਦੀਪ ਭਾਜੀ ਦੇ ਹੀਰੋ ਸੀਗੇ, ਹਮੇਸ਼ਾ ਉਸਨੂੰ ਆਪਣਾ ਹੀਰੋ ਮੰਨ ਕੇ ਚੱਲਦੇ ਸੀਗੇ, ਪਰਿਵਾਰਿਕ ਰਿਸ਼ਤੇ ਵੀ ਸੀਗੇ ਉਹਨਾਂ ਦੇ ਨਾਲ ਤੇ ਭਾਜੀ ਨੇ ਵਾਅਦਾ ਕੀਤਾ ਸੀਗਾ ਕਿ ਉਹ ਭੁਪਿੰਦਰ ਭਾਈ ਦੇ ਵਿਆਹ ਤੇ ਆਣਗੇ ਤੇ ਲੇਕਿਨ ਰੱਬ ਨੂੰ ਮਨਜ਼ੂਰ ਨਹੀਂ ਸੀਗਾ ਤੇ ਮੈਂ ਉਹਨਾਂ ਦਾ ਵਾਅਦਾ ਪੂਰਾ ਕਰਨ ਦੇ ਲਈ ਮੈਂ ਆਇਆ ਸੀਗਾ
ਭੁਪਿੰਦਰ ਭਾਈ ਦੇ ਵਿਆਹ ਤੇ ਔਰ ਬਹੁਤ ਹੀ ਖੂਬਸੂਰਤ ਵਿਆਹ ਹੋਇਆ ਬਹੁਤ ਭਾਈ ਜੀ ਦਾ ਸ਼ਹੀਦ ਪਰਿਵਾਰਾਂ ਦੇ ਵਿੱਚ ਉਹ ਵਿਆਹ ਸੀ ਤੇ ਮੈਂ ਤਾਂ ਇੱਥੇ ਆਇਆ ਸੀਗਾ ਹੁਣ ਐਡਮਿੰਟਨ ਉਹਨਾਂ ਨੇ ਨਾਲ ਦੇ ਨਾਲ ਇੱਕ 24 ਤਰੀਕ ਦਾ ਰੱਖਿਆ ਜਿੱਥੇ ਮੈਂ ਕਿਸੇ ਕੋਈ ਹਾਲ ਹੈ ਸਹਾਰਾ ਹਾਲ ਕੋਈ ਮੈਂ ਪੜ੍ਹ ਰਿਹਾ ਸੀਗਾ ਉੱਥੇ ਹੈ ਮੈਂ ਪਹਿਲੀ ਵਾਰੀ ਜਾਣਾ ਤੇ ਉੱਥੇ ਮੈਂ ਗੱਲ ਕਰਾਂਗਾ ਨਾਲ ਦੇ ਨਾਲ ਮੈਂ ਇੱਕ ਚੀਜ਼ ਰਿਕੁਐਸਟ ਕਰਾਂਗਾ ਕਿ ਕਿਊਬਿਕ ਦੇ ਵਿੱਚ ਇੱਕ ਲਾਅ ਨਵਾਂ ਬਿੱਲ ਪਾਸ ਹੋਇਆ ਕਿ ਜਿੱਥੇ ਹਿਜਾਬ ਵਾਲੇ ਜਾਂ ਪੱਗ ਵਾਲੇ ਜੋ ਲੋਕ ਹੈ ਉਹ ਨੌਕਰੀ ਨਹੀਂ ਕਰ ਸਕਦੇ ਤੇ ਜਿਹੜੀ ਵੀ ਪਾਰਟੀ ਉਸ ਬਿੱਲ ਦੇ ਖਿਲਾਫ਼ ਖੜੀ ਹੋਏਗੀ ਸਾਨੂੰ ਜਥੇਬੰਦੀਆਂ ਤੋਂ ਉੱਤੇ ਉੱਠ ਕੇ ਸਾਨੂੰ ਪਾਰਟੀਆਂ ਤੋਂ ਉੱਤੇ ਉੱਠ ਕੇ ਸਾਨੂੰ ਗੁੱਟਾਂ ਤੋਂ ਉੱਤੇ ਉੱਠ ਕੇ ਉਸ ਬਿੱਲ ਦੇ ਖਿਲਾਫ਼ ਸਾਨੂੰ ਖੜਾ ਹੋਣਾ ਚਾਹੀਦਾ ਅਸੀਂ ਕਿਹੜੀ ਵੀ ਪਾਰਟੀ ਤੋਂ ਅਸੀਂ ਕਿਹੜੀ ਵੀ ਜਥੇਬੰਦੀ ਤੋਂ ਹੈਗੇ ਹਾਂ ਉਹ ਜਿਹੜੀ ਵੀ ਮੈਨੂੰ ਪੈਟ੍ਰਿਕ ਬਰਾਊਨ ਮੈਂ ਉੱਥੇ ਬੰਦੇ ਨੂੰ ਮਿਲਿਆ ਸੀਗਾ ਜਿਹੜਾ ਕੰਜ਼ਰਵੇਟਿਵ ਪਾਰਟੀ ਦਾ ਹੈਗੇ ਜਿਹੜੇ ਮੁਖਾਲਫਤ ਕਰਨ ਵਾਲੇ ਹੈਗੇ ਉਸ ਨੂੰ ਅਸੀਂ ਸਾਰਿਆਂ ਨੂੰ ਸਾਨੂੰ ਸਪੋਰਟ ਕਰਨਾ ਚਾਹੀਦਾ ਕਿਉਂਕਿ ਕਿਤੇ ਇਹ ਨਾ ਹੋਏ ਕਿ ਉਹ ਕਿਊਬਿਕ ਤੋਂ ਨਿਕਲ ਕੇ ਦੂਜੇ ਸਟੇਟਾਂ ਵਿੱਚ ਵੀ ਇਹ ਲਾਅ ਜਾਣ ਵੱਲ ਨੂੰ ਹੋਵੇ ਅਸੀਂ ਜੋ ਕੁਛ ਕਰਦੇ ਪਏ ਹਾਂ ਦੂਜੀ ਧਿਰਾਂ ਵੀ ਸੁੱਤੀਆਂ ਨਹੀਂ ਹੋਈਆਂ ਉਹ ਵੀ ਬਹੁਤ ਐਕਟਿਵ ਨੇ ਬਹੁਤ ਸਾਰਾ ਉਹਨਾਂ ਕੋਲ ਪੈਸਾ ਹੈ ਬਹੁਤ ਸਾਰੀ ਉਹਨਾਂ ਕੋਲ ਮੈਨ ਪਾਵਰ ਹੈ ਲੇਕਿਨ ਅਸੀਂ ਇਸ ਚੀਜ਼ ਦੇ ਖਿਲਾਫ਼ ਸਾਨੂੰ ਲੜਨਾ ਚਾਹੀਦਾ ਇਸ ਦੇ ਇਸ ਬਿੱਲ ਦੇ ਖਿਲਾਫ਼ ਜੋ ਵੀ ਪਾਰਟੀ ਹੈਗੀ ਸਾਨੂੰ ਉਸ ਦਾ ਸਾਥ ਦੇਣਾ ਚਾਹੀਦਾ ਧੰਨਵਾਦ ਜੀ ਅਤੇ 24 ਅਪ੍ਰੈਲ ਨੂੰ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਦੁਪਹਿਰੇ 1 ਵਜੇ ਸਹਾਰਾ ਹਾਲ 9158523 Avenue ਐਡਮਿੰਟਨ ਦੇ ਵਿੱਚ ਦਲਜੀਤ ਸਿੰਘ ਕਲਸੀ ਹੋਣਾ ਨੇ ਲੋਕਾਂ ਨੂੰ ਸੰਬੋਧਨ ਹੋਣਾ ਕਲਸੀ ਸਾਹਿਬ ਤੁਹਾਡੇ ਸਮੇਂ ਲਈ ਧੰਨਵਾਦ ਅਤੇ ਸ਼ੁਭ ਇਸ਼ਾਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਸਨ ਦਲਜੀਤ ਸਿੰਘ ਕਲਸੀ ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਨਾਲ ਦੀਪ ਸਿੱਧੂ ਹੋਰਾਂ ਦੀ ਯਾਦ ਦੇ ਵਿੱਚ ਜਿਹੜੀ ਇਹਨਾਂ ਨੇ ਬਣਾਈ ਹੈ ਉਸ ਦੀਆਂ ਗੱਲਾਂ ਬਾਤਾਂ ਕਰ ਰਹੇ ਸੀ ਜੀਓ ਪੋਲੀਟੀਕਲ ਸਿਸਟਮ ਦੀ ਗੱਲ ਕੀਤੀ ਉਹਨਾਂ ਨੇ ਗੱਲਾਂ ਜਿਹੜੀਆਂ ਕੀਤੀਆਂ ਉਹ ਬਹੁਤ ਵੱਡੀਆਂ ਗੱਲਾਂ ਪਰ ਸਮਾਂ ਦੱਸੇਗਾ ਬਹੁਤ ਕੁਝ ਸਿੱਖ ਸੰਗਤ ਦੇ ਨਾਲ 84 ਤੋਂ ਬਾਅਦ 78 ਤੋਂ ਬਾਅਦ ਬਹੁਤ ਜਥੇਬੰਦੀਆਂ ਜਿਹੜੀਆਂ ਬਣੀਆਂ ਪਰ ਅਖੀਰ ਦੁਖੀ ਆਮ ਲੋਕ ਹੋ ਜਾਂਦੇ ਆ ਕਿ ਇਹ ਕਿੱਧਰ ਨੂੰ ਗੱਲ ਕਿੱਧਰ ਨੂੰ ਚਲੇ ਗਈ ਦੀਪ ਸਿੱਧੂ ਤੋਂ ਬਾਅਦ ਹੁਣ ਉਹਨਾਂ ਦੀ ਜਗ੍ਹਾ ਜਿਹੜੇ ਉਹ ਅੱਗੇ ਉਹਨਾਂ ਦੀ ਸੋਚ ਕਿਵੇਂ ਚੱਲੇਗੀ ਉਹ ਸਮਾਂ ਦੱਸੇਗਾ 104-204-0605 4 ਮਿੰਟ ਆਪਣੇ ਕੋਲ ਹੋਣਗੇ ਅਗਲੇ ਬ੍ਰੇਕ ਦੇ ਤੋਂ ਪਹਿਲਾਂ ਅਮਰਜੀਤ ਸਿੰਘ ਸੰਧੂ ਜੀ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਸਰਦਾਰ ਹਰਜੀਤ ਸਿੰਘ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵੀਰ ਜੀ ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕਲਸੀ ਸਾਹਿਬ ਕਹਿ ਗਏ ਨੇ ਮੈਂ ਉਹਨਾਂ ਦੇ ਨਾਲ 100% ਸਹਿਮਤ ਹਾਂ ਦੇਖੋ ਉਹਨਾਂ ਨੂੰ ਕੋਈ ਮਾੜੀ ਗੱਲ ਨਹੀਂ ਆਖੀ ਉਹਨਾਂ ਨੂੰ ਤੇ ਗੱਲ ਕਹੀ ਆ ਦੇਖੋ ਹੁਣ ਦੇਖੋ ਅੱਜ ਲੜਾਈ ਲੱਗੀ ਆਪਣੇ ਰੂਸ ਤੇ ਆਪਣੇ ਯੂਕਰੇਨ ਦੇ ਵਿੱਚ ਕੱਲ ਦਾ ਕਿਸੇ ਨੂੰ ਨਹੀਂ ਪਤਾ ਕੱਲ ਇਹ ਕੁਛ ਵੀ ਹੋ ਸਕਦਾ ਕੱਲ ਨੂੰ ਇਹ ਸਾਰੀ ਦੁਨੀਆਂ ਵਿੱਚ ਵੀ ਫੈਲ ਸਕਦੀ ਹੈ ਸੋ ਇਹ ਜਿਹੜੀਆਂ ਗੱਲਾਂ ਨੇ ਬਿਲਕੁਲ ਦੇਖੋ ਜਦੋਂ ਲੋਕ ਜਦੋਂ ਕੋਈ ਜ਼ੁਲਮ ਕਿਸੇ ਹੁੰਦਾ ਜਾਂ ਚੀਜ਼ਾਂ ਹੁੰਦੀਆਂ ਨੇ ਦੇਖੋ ਇਹ ਚੀਜ਼ਾਂ ਇੱਕ ਦਿਨ ਉੱਭਰ ਕੇ ਆਉਂਦੀਆਂ ਨੇ ਸੋ ਇਹ ਬਿਲਕੁਲ ਉਹਨਾਂ ਦਾ ਗੱਲ ਠੀਕ ਹੈਗੀ ਆ ਕੱਲ ਦਾ ਕਿਸੇ ਨੂੰ ਨਹੀਂ ਪਤਾ ਇਹ ਜ਼ਰੂਰ ਬਿਲਕੁਲ ਪ੍ਰਪੇਅਰ ਹੋਣ ਦੀ ਲੋੜ ਆ ਭਾਵੇਂ ਇਹਨੂੰ 50 ਸਾਲ ਲੱਗ ਜਾਣ 20 ਸਾਲ ਲੱਗਣਾ ਬਿਲਕੁਲ ਇਹਦੇ ਟੁੱਟੇ ਹੋਣਗੇ ਬਿਲਕੁਲ ਕਾਫੀ ਕੈਂਟੀਆਂ ਨੇ ਮੈਂ ਇਹ ਵੀ ਗੱਲ ਕਹਿ ਦੇਣਾ ਰਸ਼ੀਆ ਦੇ ਵੀ ਹੋਰ ਹੋਣਗੇ ਆਉਣ ਵਾਲੇ ਟਾਈਮਾਂ ਦੇ ਵਿੱਚ ਅੱਜ ਕੱਲ ਪਾਸੋਂ ਕਦੋਂ ਵੀ ਹੋਣਗੇ ਥੈਂਕ ਯੂ ਮੈਂ ਕਹਿਣਾ ਚਾਹੁੰਦਾ ਧੰਨਵਾਦ ਜੀ ਸਰਾ ਹਰਜੀਤ ਸਿੰਘ ਲਾਈਨ ਨੰਬਰ 1 ਹੈਲੋ ਸਤਿ ਸ੍ਰੀ ਅਕਾਲ ਜੀ ਜੀ ਸਤਿ ਸ੍ਰੀ ਅਕਾਲ ਹਰਜੀਤ ਸਿੰਘ ਮੇਰਾ ਇੱਕ ਸਵਾਲ ਆ ਮੈਂ ਕਾਫੀ ਚਿਰ ਤੋਂ ਮੇਰੇ ਮਨ ਦੇ ਵਿੱਚ ਸੀ ਚਲੋ ਅੱਜ ਇਹ ਆ ਗਏ ਮੈਂ ਅੱਜ ਪੁੱਛ ਲੈਣਾ ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਇਹਨਾਂ ਦਾ ਬੈਕਗ੍ਰਾਉਂਡ ਕੀ ਆ ਇੱਕ ਜੀਤ ਕਲਸੀ ਨਾਂ ਦਾ ਬੰਦਾ ਉਹ ਸਟਰਲਿੰਗ ਨਾਂ ਦੀ ਕੰਪਨੀ ਦਾ ਫਾਊਂਡਰ ਸੀਗਾ ਉਹ ਉਹਨੇ ਪੰਜਾਬ ਦੇ ਹਰੇਕ ਪਿੰਡ ਦੇ ਵਿੱਚੋਂ 20-50 ਬੰਦੇ ਮਤਲਬ ਠੱਗੇ ਤੇ ਪੰਜਾਬ ਦੇ 200 ਕਰੋੜ ਰੁਪਈਏ ਦੀ ਮਤਲਬ ਉਹ ਠੱਗੀ ਮਾਰ ਕੇ ਲੈ ਗਿਆ ਉਹ ਬਹੁਤ ਸ਼ਾਤਰ ਤੇ ਤੇਜ਼ ਦਿਮਾਗ ਬੰਦਾ ਸੀ ਮੈਂ ਇਹ ਕਨਫਰਮ ਕਰਨਾ ਚਾਹੁੰਦਾ ਵੀ ਇਹ ਉਹੀ ਨੇ ਤੇ ਉਹ ਨੇ ਮੈਂ ਇਹਨਾਂ ਦੀ ਕਿਸੇ ਗੱਲ ਤੇ ਵੀ ਯਕੀਨ ਨਹੀਂ ਕਰ ਸਕਦਾ ਕਿਉਂਕਿ ਉਹ ਤੁਸੀਂ ਮੈਂਬਰ ਬਣਾਉਣ ਵਾਲੀ ਕੰਪਨੀ ਸੀ ਸਟਰਲਿੰਗ ਉਹਦਾ ਨਾਂ ਸੀ ਇਹ ਕਨਫਰਮ ਕਰਿਓ ਜੇ ਉਹ ਹੈ ਮੈਂ ਇਹਨਾਂ ਦੀ ਕਿਸੇ ਗੱਲ ਤੇ ਯਕੀਨ ਨਹੀਂ ਕਰ ਸਕਦਾ ਥੈਂਕ ਯੂ ਉਹਨਾਂ ਦਾ ਨਾਂ ਕੀ ਸੀ ਜੀਤ ਕਲਸੀ ਉਹਨਾਂ ਦਾ ਨਾਂ ਸੀ ਓਕੇ ਜੀ ਪਤਾ ਕਰਦੇ ਆ ਹਾਂ ਮੈਂ ਕਨਫਰਮ ਕਰੂੰਗਾ ਇਹ ਦਲਜੀਤ ਕਲਸੀ ਕਹਿੰਦੇ ਨੇ ਮੈਨੂੰ ਵੀ ਸਵਾਲ ਜਿਹੜੇ ਨੇ ਉਹ ਫੋਨ ਤੇ ਆਏ ਨੇ
ईवन वारस पंजाब दे जथेबंदी दी प्रेजिडेंसी दे बारे के इन्ना छेती ये किवें बदली आ सवाल जिहड़ा हरजीत सिंह उन्हां ने भेजिया यही जिहड़ा उन्हां ने मैनू भेजिया सवाल ते एक उन्हां ने फोटो भी भेजी आ जिहदे ते जिहड़ा अपना मनिंदर सिंह बिट्टे उन्हां नाल इन्हां दी फोटो है दलजीत कलसी उन्हां दी ये भी भेजी आ सेम सवाल जिहड़ा हरजीत सिंह उन्हां दा उही स्टरलिंग कंपनी वाला उन्होंने भेजा भी स्टरलिंग लाइफ इंडिया एक कंपनी सी उहदा मालिक जीत कलसी सी जिसने लोगों तो पैसे लाए तो एक उन्होंने ये लिखा मनिंदरजीत बिट्टा उन्होंने साहब सिंह वर्मा के नेड़े रहे ने 96 to 98 चलो ये नहीं कहानी ये नहीं कोई बदलाव जिंदगी दे विच आ सकता ये कोई इशू नहीं गगन सिंह की कहना चाहते हो तुसी देखो गल साहब बड़े सवाल आ जी ये पिछे जो सवाल मैं पढ़ रहा सी जेडे तुसी ओ स्टरलिंग कंपनी वाली गल कीती है तुसी शोर हो भी एह ने ओह गल साहब बिल्कुल जी मैं ओहदे विचों आप हंडाया सारा कुछ एंड आई नो दैट अच्छा जेडी साया तो बड़ी चीज है ना भाई साहब नु बाकी दा सारा कुछ पता आ पर एक जेड़ा सारा नु बड़ा सवाल आउंदा जी भाई इन्हों का अगला ना की होगा वो जरूर दस दें क्योंकि पहले तीन बारी ना चेंज कर लिया इन्होंने दूजी गल अज की लोड़ दुनिया च साडा की चलता की नहीं चलता वह बाद की गल आ साडा भाई एक एहजा हालातों के इस दुनिया तो गया सानू अज उथे धरातल से बह के फाइंड आउट करना चाहिए भी साडे भाई का कतल होया की होया कि नहीं होया जिस ढंग के नाल मान लो टू बी ऑनेस्ट कह भी जिस ढंग दे नाल इन्हां ने सिर्फ जथेबंदी का सत्यानाश करता ना जी पंजाब दी एक ओह आस बजी सी भई कोई हर कोई सोचदा सी भी कुछ बनूगा पर इन्हां दी आपसी फुट ने इस कदर कर दिता है सारा कुछ मैं कल परसों ना इन्हां तक मैसेज पहुंचा रहा हां पर मैनू मैसेज यह आ रहा भी दुबई तो कोई बंदा आया वह थोड़े नाल गलबात करूगा इह भाई साहब सरी च बैठे इन्हां नू हालांकि असी कोई अण सुखावा माहौल क्रिएट नहीं करना चाहते पर इन्हों हाथ जोड़ के बेनती है थोड़ी असलीयत असी सारा कुछ दिल्ली दे जड़ा मुख्यमंत्री साहिब सिंह वर्मा सिगा बीजेपी का ओदे नाल मैं इन्हों आप देखिया जी साइकल चोर मनिंदर जी सिंह पुराने समय तक किसी भी आप मिल सकते हैं ये तो नहीं कोई गल है मतलब मैं जी प्रोबेबली गिल साहब देखो जो एक पासे अज कुछ किया कल कुछ होर कर दिता तुसी दा सारे पंजाब तो पैसे कट्ठे करके तुसी रफू चक्कर हो गया तुहाडे ते किदां ट्रस्ट करिए एक बड़ा सवाल है शोर हो भी यही दलजीत सिंह कलसी यही दलजीत कलसी है जी हाँ जी ये उस कंपनी वाले है जी हाँ जी बहुत वड्डी एक देखो कोई ठगी नहीं उन्हूं कहा जा सकता पर वो ठगी तो घट भी है नहीं एक लॉ दी अमरेला दे थले जो कुछ इन्होंने किया करोड़ा दे विच धन विच करोड़ा यानी काफी मैनू एग्जैक्ट अमाउंट नहीं पता पर बहुत बड़ा स्कैम सीगा जिहदे विच होया सीगा ईवन दूजी गल आ जिस हिसाब न कलसी साहब ने अनाउंसमेंट की अमृतपाल सिंह होना की उन्होंने कोई राइट नहीं सेगा दीप सिद्धू होना का छोटा भाई मनदीप सिंह नू ओ आके दस सकते हैं जिस ढंग के नाल जथेबंदी का जड़ा जो दीप हुणी प्रधान बनाया सेगा हरनेक सिंह उपल है उन्हों का ना वो अज भी इंडिया दे विच है जी पंजाब दे विच है जी उन्होंने किसी ने पुछया तक नहीं किसी नू नहीं पुछया सिर्फ गल है जिहड़ी चीज रल मिल के अंदर बह के कोई कोई हल निकल सकता सी पर सॉरी टू से इन्हां ने जलूस कढ़ दिता उस चीज का इस जी अज्ज दा प्रोग्राम सोमवार नू फिर वापसी होएगी रब रखा।